हरी क्रांति की गल आउण सार एक वर्ग उन्हों बड़ी वधिया याद आ, पर एक वर्ग हजे भी हैगा जिहड़ा कहिंदा हरी क्रांति ने साडी जमीन तबाह करती, साडा पाणी मुकाता, ते उहदे लई कोई ना कोई जरूर थल्ले कमेंट लिख दूगा वी इहनां दी रिसर्च नाल साडा पंजाब दा पाणी थल्ले चला गया। हुण समें दी लोड इह हैगी वी पाणी वाकई एक समस्या बणदी जा रही है, ते पाणी नूं आपां बचाउणा वी आ, ते आपां हुण इनकम दा लैवल वी उत्थे बणा के रखणा, अनाज भी उन्ना रखना, वह चीज़ा भी करनिया। हूँ साड़ी जिनी सोच आम लोगों की असी नहीं उस लैवल पर सोच सकते भी तो की तोड़ हो सकते हैं। सो पेंडू आस्ट्रेलिया नाल जुड़े सारे दर्शकों का एक बार फिर स्वागत, गल नूं अगे तोड़दे हां जी ब्रेक तो बाद। देखो स्टैप बाय स्टैप असीं डॉक्टर साहब की लाइफ बारे वध तो वध आप भी जानना चाहते हैं तो तुहानू भी दसना चाहते हैं। सो उस तहत असी काफ़ी जिहड़े सबजैक्ट्स कवर किए हैं, पर हुण एक सबजैक्ट यह आ भी अक्सर असी गल ये कहने भी पंजाब दे जम्मे जाए आ, पंजाब तो उन्होंने आपका सफर शुरू किया, तो हर बंदे दीआं जिहड़ीआं जड़ां नाल उह जुड़िआ ही रहिंदा। तो दूजा जदों बंदा एक छोटे लैवल तो उठ के आवे तो वह उन्हां छोटे लोगों नाल भी जुड़िआ रहना चाहुंदे आ जिन्हां नूं उन्हां नूं पता भी उन्हां दीआं की मजबूरियां, उन्हां नूं की हैल्प की लोड़ आ। कई बार की आ कई लोग इदा हुंदे आ इदा भी सवाल करते आ, क्योंकि असीं सानूं रोज़ यूज टू आ असीं भी इन्हां सवालां दे इदा सवाल करते आ भी इस बंदे ने ठीक है रिसर्च कीते उह कीता, आम लोगों लई की कीता, भला की कीता, लोग भलाई की कीता। वैसे तो इदों वड्डी भलाई की होगी जदों काल दे जुग सी जदों कहिंदे आ एक लख टन सारा झोना हुंदा सी ते 110 लख टन तक उहनूं पहुंचाता तो यही अपने आप दे विच भलाई आ, इदों वड्डी भलाई नहीं हो सकती। तो उहनूं रिकोगनाइज़ असीं नहीं कर रहे, उहनूं वर्ल्ड जिहड़ा फूड प्राइज़ उहनां नूं रिकोगनाइज़ कर रहा उह करदे, पर आपां हुण करदे हां एक छोटे लैवल दीआं निक्के निक्के स्टैपां नाल जिहड़ियां लोकां दी जिहड़ियां सपोर्ट करनी हां जी उहदे बारे आप गल करिए। हाँ जी डॉक्टर साहब, जिद्दां हुण आपां सभ नूं पता भी तुसीं भी पिंडां 'चों उठ के आए, एड्डा वड्डा अवार्ड तुहानूं मिलिया, ठीक है, मैं तुहाडी फाउंडेशन बारे भी पढ़ रहा सी, ठीक है, पहलां तुहानूं इह दसो भी इंडिया गेड़ा किन्ने चिर बाद लगता तो किड़े-किड़े कारज ने जिहड़ी तुहाडी उह फाउंडेशन कर रही है, मैं तुहाडे मूँह ही वह चीज़ा सुननिया चाहना ता कि आपां दर्शकों नूं दस सकीए। मैं जी जदों प्राइज मिले आ जिहड़े, हाँ जी, तो वह मैं सोचा कि आपां फैमिली वास्ते यूज नहीं करने, क्योंकि सानूं वाहिगुरु ने काफ़ी पहला सहूलतां दित्तियां, सर तनखाहां अच्छियां सी, उहदे नाल असीं काफ़ी अच्छी अपनी जिंदगी गुजार कर रहे हैं, तो जिहड़े जिहड़ी जिहड़ी इनाम दी जिहड़ी है ना राशि जिहड़ी है पैसे मिले ने, इन्हां नूं आपां यूज इस तरह करिए कि जिहड़े नाल पंजाब दा भला हो, क्योंकि पंजाब जिहड़ा ना वह तो साढ़े खून दे विच आ, उहनूं असीं भुल नहीं सकते। अगर असीं पंजाब वास्ते कुछ कर सकीए तां उहनूं ज़्यादा वड्डी खुशी दी कोई गल नहीं। ते कई चीज़ां सोचियां, फिर असीं इस नतीजे ते पहुंचे आ कि जिहड़े बच्चे पिंडां दे विचों आउंदे आ उहनां नूं सहूलतां बहुत घट आ, जिहड़े शहरां दे विच आ उहनां सहूलतां काफ़ी होंदियां, ਉਹਨਾਂ ਨੂੰ ਐਜੂਕੇਸ਼ਨ ਦੀ ਵੀ ਵੈਲਿਊ ਹੁੰਦੀ ਆ। ਪਿੰਡਾਂ ਦੇ ਵਿੱਚ ਜਿਹੜੇ ਆ ਨਾ ਆਪਣੇ ਬੱਚੇ ਅੱਜ ਕੱਲ੍ਹ ਉਹਨਾਂ ਨੂੰ ਜ਼ਿਆਦਾ ਕੁਛ ਨਾ ਕੁਛ ਇਨਕਰੇਜ ਕੀਤਾ ਜਾਵੇ, ਜ਼ਿਆਦਾ ਉਹਨਾਂ ਨੂੰ ਤਰੱਕੀ ਹੋ ਸਕੇ ਉਹਨਾਂ ਦੀ, ਉਹਦੇ ਨਾਲ ਸਾਨੂੰ ਬਹੁਤ ਖੁਸ਼ੀ ਹੋਏਗੀ। ਇਸ ਕਰਕੇ ਜਿਹੜੀ ਫਾਊਂਡੇਸ਼ਨ ਬਣਾਈ ਨਾ ਉਹ ਬੇਸਡ ਔਨ NPAU ਕਿ ਜਿਹੜੇ ਉੱਥੇ ਪਿੰਡਾਂ ਦੇ ਵਿੱਚੋਂ ਬੱਚੇ ਪੜ੍ਹਨ ਆਉਂਦੇ ਆ ਨਾ ਉਹਨਾਂ ਨੂੰ ਇਨਕਰੇਜ ਕਰਨ ਵਾਸਤੇ, ਉਹਨਾਂ ਨੂੰ ਅਪਲਿਫਟ ਕਰਨ ਵਾਸਤੇ ਅਸੀਂ ਫਾਊਂਡੇਸ਼ਨ ਬਣਾ ਲਈ, ਜਿਹੜੇ ਕਿ ਸਾਰੇ ਇਨਾਮ ਜਿਹੜੇ ਮੈਨੂੰ ਮਿਲੇ ਸੀ ਉਹਨਾਂ ਦੇ ਪੈਸੇ ਸੀਗੇ ਤਕਰੀਬਨ 3.5 crore ਜੀ, ਉਹ ਮੈਂ ਸਾਰੇ ਫਾਊਂਡੇਸ਼ਨ ਦੇ ਵਿੱਚ ਰੱਖ ਦਿੱਤੇ। ਉਹਨਾਂ ਦੀ ਜਿਹੜੀ ਇਨਕਮ ਆ ਨਾ ਉਹਦੇ ਨਾਲ ਅਸੀਂ ਸਕੋਲਰਸ਼ਿਪ ਦਿੰਦੇ ਹਾਂ ਇਹਨਾਂ ਬੱਚਿਆਂ ਨੂੰ ਜਿਹੜੇ ਪਿੰਡਾਂ ਤੋਂ ਆਉਂਦੇ ਆ, ਅਤੇ ਅਸੀਂ ਕੋਈ ਅੱਜ ਤਾਈਂ 450 ਵਜ਼ੀਫੇ ਸਕੋਲਰਸ਼ਿਪ ਦੇ ਚੁੱਕੇ ਹਾਂ ਇਹਨਾਂ ਬੱਚਿਆਂ ਨੂੰ। ਇਸ ਸਾਲ ਅਸੀਂ 64 ਸਕੋਲਰਸ਼ਿਪ ਦਿੱਤੇ ਸੀ PAU ਦੇ ਡਿਫਰੈਂਟ ਸਬਜੈਕਟਸ ਦੇ ਵਿੱਚ, ਜਿਹੜੇ ਵੀ ਕੋਈ ਹੈਗਾ ਬਾਇਓਟੈਕਨੋਲੋਜੀ ਹੈ, ਕੋਈ ਲੋਕਲ ਜਿਹੜੀਆਂ ਹੈਗੀਆਂ ਡਿਫਰੈਂਟ
ਡਿਫਰੈਂਟ ਕਾਲਜਿਸ ਜਿੱਦਾਂ ਹੋਮ ਸਾਇੰਸ ਕਾਲਜ ਹੈ ਉੱਥੇ ਜਿਹੜੇ ਬੱਚੇ ਆ ਨਾ ਉਹਨਾਂ ਨੂੰ ਪਿੱਕ ਕਰੀਦਾ ਅਕੋਰਡਿੰਗ ਟੂ ਦੀ ਉਹਨਾਂ ਦੇ ਜਿਹੜੇ ਨੰਬਰ ਵਗੈਰਾ ਅਕੈਡਮਿਕਸ ਦਾ ਔਰ ਇਹ ਵੀ ਦੇਖਣਾ ਕਿ ਪਿੱਛੋਂ ਹੁਣ ਘਰੋਂ ਆਏ ਆ ਲੀਡ ਹੋਣੀ ਚਾਹੀਦੀ ਸੋ ਇਸ ਤਰ੍ਹਾਂ ਜਿਹੜੇ ਫਿਰ ਉਹਨਾਂ ਨੂੰ ਸਕੋਲਰਸ਼ਿਪ ਦੇਖਦੇ ਆ ਹਰੇਕ ਸਾਲ ਇਸ ਸਾਲ ਤਕਰੀਬਨ ਐਵਰੀ ਮਾਰਚ ਅਸੀਂ ਜਾਂਦੇ ਹੁੰਦੇ ਸੀ ਬਟ ਇਸ ਸਾਲ ਨਹੀਂ ਜਾ ਸਕੇ ਫਿਊਚਰ ਦੇ ਵਿੱਚ ਵੀ ਵਿਲ ਕੰਟੀਨਿਊ ਦੈਟ ਔਰ ਅਸੀਂ ਇਹ ਵੀ ਸੋਚ ਰਹੇ ਹਾਂ ਕਿ ਕਈ ਜਿਹੜੀਆਂ ਵੱਡੀਆਂ ਵੱਡੀਆਂ ਫਰਮਾਂ ਆ ਨਾ ਕੰਪਨੀਜ਼ ਆ ਦੇ ਹੈਵ ਟੂ ਸਪੈਂਡ 2% ਆਫ ਦੇਅਰ ਮਨੀ ਔਨ ਫਿਲੈਂਥ੍ਰੋਪਿਕ ਵਰਕ ਅਸੀਂ ਸੋਚਿਆ ਕਿ ਉਹਨਾਂ 'ਤੇ ਥੋੜ੍ਹੇ ਉੱਤੇ ਪੈਸੇ ਲੈ ਕੇ ਜਿਹੜੀ ਹੈਗੀ ਆ ਅੰਡਾਊਮੈਂਟ ਇਹਨੂੰ ਵਧਾਓ ਸੋ ਦੈਟ ਵੀ ਕੈਨ ਡੂ ਈਵਨ ਮੋਰ ਐਜੂਕੇਸ਼ਨਲ ਵਰਕ ਸੋ ਦੈਟਸ ਵਨ ਫੰਕਸ਼ਨ ਦੂਸਰੇ ਆ ਕਿ ਕਈ ਜਿਹੜੇ ਨੌਜਵਾਨ ਬੱਚੇ ਹੈਗੇ ਆ ਜਾਂ ਜਿਹੜੇ ਕਿ ਯੰਗ ਫੈਕਲਟੀ ਮੈਂਬਰਸ ਹਨ ਉਹਨਾਂ ਨੂੰ ਓਪਰਚੁਨਿਟੀ ਜਾਵੇ ਕਿ ਉਹ ਦੇ ਕੇ ਬਾਹਰ ਜਾ ਸਕਦੇ ਆ ਜਾਂ ਹੋਰ ਯੂਨੀਵਰਸਿਟੀ ਦੇ ਵਿੱਚ ਲੈਕਚਰ ਅਟੈਂਡ ਕਰਨ ਤਾਂ ਕਿ ਇੰਟਰੈਕਟ ਕਰ ਸਕਣ ਹੋਰ ਬਾਕੀ ਫੈਕਲਟੀ ਦੇ ਨਾਲ ਅਤੇ ਉਹਨਾਂ ਨੂੰ ਅਸੀਂ ਦਿੰਦੇ ਹਾਂ ਟਰੈਵਲ ਗਰਾਂਟਸ ਸੋ ਦੈਟ ਦੇ ਕੈਨ ਅਟੈਂਡ ਕਾਨਫਰੰਸਿਸ ਇੰਟਰੈਕਟ ਵਿਦ ਦੀ ਪੀਪਲ ਬਾਕੀ ਅਸੀਂ ਇੱਕ ਕੋਈ ਬਹੁਤ ਆਊਟਸਟੈਂਡਿੰਗ ਪਰਸਨ ਜਿਹੜਾ ਉਹਨੂੰ ਹਰੇਕ ਸਾਲ ਬੁਲਾਈਦਾ ਤਾਂ ਕਿ ਉਹ ਲੈਕਚਰ ਦੇ ਕੇ ਲੋਕਾਂ ਨੂੰ ਜਿਹੜੀ ਲੋਕਲ ਫੈਕਲਟੀ ਆ ਉਹਨੂੰ ਵੀ ਇਨਕਰੇਜ ਕਰੇ ਲੋਕਲ ਸਟੂਡੈਂਟਸ ਨੂੰ ਡਾਕਟਰ ਗੁਰਦੇਵ ਸਿੰਘ ਖੁਸ਼ ਫਾਊਂਡੇਸ਼ਨ ਚਲੋ ਆਪਾਂ ਖੁਸ਼ ਨਾਮ ਕਿੱਦਾਂ ਪਏ ਤੇ ਬਾਅਦ ਚ ਆਉਂਦੇ ਹਾਂ ਉਹ ਵੀ ਡਾਕਟਰ ਸਾਹਿਬ ਦਾ ਇੱਕ ਹੋਰ ਪੱਖ ਆ ਜਿਹੜਾ ਕਿ ਦਰਸ਼ਕਾਂ ਨੂੰ ਆਪਾਂ ਨੇ ਉਹ ਵੀ ਦੱਸਣਾ ਇੱਕ ਬਹੁਤ ਪੱਕੀ ਸ਼ਖਸੀਅਤ ਨੇ ਡਾਕਟਰ ਸਾਹਿਬ ਇੱਕ ਪਿੱਛੇ ਜੇ ਤੁਸੀਂ ਉਸ ਫਾਊਂਡੇਸ਼ਨ ਨੇ ਇੱਕ ਬਰਾੜ ਸਾਹਿਬ ਨੂੰ ਯਾਦ ਦੇ ਵਿੱਚ ਇੱਕ ਅਵਾਰਡ ਸਟਾਰਟ ਕੀਤਾ ਜਿਹੜੀ ਤੁਸੀਂ ਅਵਾਰਡਸ ਦੀ ਗੱਲ ਕਰ ਰਹੇ ਹੋ ਤੋਂ ਵੀ ਪਹਿਲਾਂ ਮੈਂ ਥੋੜਾ ਜਿਹਾ ਉਹੀ ਪੁੱਛਣਾ ਚਾਹੁੰਦਾ ਸੀ ਡਾਕਟਰ ਸਾਹਿਬ ਨੇ ਮੈਨੂੰ ਲੱਗਦਾ ਘੱਟੋ ਘੱਟ ਇਹਨਾਂ ਦੇ 25-30 ਸਟੂਡੈਂਟ ਇਹਨਾਂ ਦੇ ਥੱਲੇ PhD ਕਰ ਗਏ 400 ਤੋਂ ਉੱਤੇ ਹੋਰ ਵੀ ਚੇਲੇ ਇਹਨਾਂ ਦੇ ਹੈ ਪਰ ਮੈਂ ਇਹਨਾਂ ਨੂੰ ਜਿੱਥੇ ਤੱਕ ਮੈਂ ਜਿੰਨਾ ਕੁ ਪੜ੍ਹਦਾ ਸੁਣਿਆ ਤੇ ਮੈਂ ਉਹੀ ਪੁੱਛ ਰਿਹਾ ਸੀ ਇਹਨਾਂ ਤੋਂ ਵੀ ਤੁਹਾਡਾ ਫੇਵਰੇਟ ਇੱਕ ਆਪਣਾ ਸਟੂਡੈਂਟ ਚੇਲਾ ਜਿਹਦੇ ਉੱਤੇ ਤੁਹਾਨੂੰ ਪ੍ਰਾਊਡ ਆ ਤੇ ਉਹਨਾਂ ਦੇ ਨਾਂ ਤੇ ਫਿਰ ਦੇਖੋ ਉਹਨਾਂ ਨੇ ਉਹਨਾਂ ਬਾਰੇ ਵੀ ਥੋੜ੍ਹੀ ਬਹੁਤ ਗੱਲ ਜੀ ਮੈਂ ਜੀ ਕਾਫੀ ਤਕਰੀਬਨ ਹਜ਼ਾਰਾਂ ਲੋਕਾਂ ਸਟੂਡੈਂਟਸ ਜਿਹੜੇ ਬਾਹਰੀਆਂ ਯੂਨੀਵਰਸਿਟੀਆਂ 'ਚੋਂ ਬਾਹਰਲੇ ਕੰਟਰੀ 'ਚੋਂ ਜਿਹਨਾਂ ਨੇ ਇੰਟਰੈਕਟ ਕੀਤਾ ਉਹਨਾਂ ਦੇ ਵਿੱਚੋਂ ਤਕਰੀਬਨ 80 ਸਟੂਡੈਂਟ ਜਿਹਨਾਂ ਨੇ ਮੇਰੇ ਪਾਸ MSc ਜਾਂ PhD ਕੀਤੀ ਹੈ ਜਾਂ ਪੋਸਟ ਡਾਕਟਰਸ ਕੀਤੇ ਉਹਨਾਂ ਦੇ ਵਿੱਚ ਬਿਲਕੁਲ ਉਹ ਸਾਰੇ ਉਹਨਾਂ ਦੇ ਨਾਲ ਮੈਂ ਕੰਮ ਕੀਤਾ ਉਹਨਾਂ ਨੂੰ ਇਨਕਰੇਜ ਕੀਤਾ ਉਹਨਾਂ ਨੂੰ ਫੋਰ ਫਿਊਚਰ ਰਿਸਰਚ ਵਾਸਤੇ ਤਿਆਰ ਕੀਤਾ ਫਿਰ ਮੈਂ ਯੰਗ ਫੈਕਲਟੀ ਉੱਥੇ ਹਾਇਰ ਕਰਕੇ ਉਹਨਾਂ ਨੂੰ ਆਪਣੀ ਟੀਮ ਦੇ ਵਿੱਚ ਹਾਇਰ ਕੀਤਾ ਵਨ ਆਫ ਦੇਮ ਵਾਸ ਡਾਕਟਰ DS ਬਰਾੜ ਉਹਨਾਂ ਉਹਦੇ ਨਾਲ ਮੈਨੂੰ ਪਹਿਲਾਂ ਤਾਂ ਇੰਟਰੈਕਸ਼ਨ ਕਰਨ ਦੇ ਨਾਲ ਮੈਨੂੰ ਬੜੀ ਖੁਸ਼ੀ ਆ ਕਿ ਹੀ ਸੱਚ ਏ ਹਾਰਡ ਵਰਕਿੰਗ ਐਂਡ ਫੋਰਵਰਡ ਲੁਕਿੰਗ ਐਂਡ ਵੈਰੀ ਵੈਰੀ ਡੀਸੈਂਟ ਪਰਸਨ ਵੈਰੀ ਆਊਟਸਟੈਂਡਿੰਗ ਸਾਇੰਟਿਸਟ ਸੋ ਉੱਥੋਂ PhD ਹੁੰਦਾ ਸੀ ਮੈਂ ਉਹਨੂੰ ਫਿਲਪੀਨ ਆਪਣੀ ਇੰਸਟੀਟਿਊਟ ਦੇ ਵਿੱਚ ਲੈ ਆਉਂਦਾ ਉੱਥੇ ਪ੍ਰੋਫੈਸਰ ਉਹਨੂੰ ਸਾਇੰਟਿਸਟ ਬਣਾਇਆ ਅਤੇ ਸੋ ਹੀ ਵਾਸ ਇਟ ਵਾਸ ਹੀ ਵਾਸ ਏ ਵੰਡਰਫੁਲ ਪਰਸਨ ਮੈਂ ਤੁਹਾਨੂੰ ਦੱਸਦਾ ਉਹਦੀ ਕਿ ਹਰੇਕ ਸਾਇੰਟਿਸਟ ਦੇ ਕੋਲ ਫਿਲਪੀਨੋ ਜਿਹੜੇ ਸਪੋਰਟ ਸਟਾਫ ਹੁੰਦਾ ਨਾ ਉਹ ਹੁੰਦੇ ਆ ਇੱਕ ਸਟਾਫ ਉਹਦੇ ਕੋਲ ਆਇਆ ਕਿ ਮੇਰੀ ਬੱਚੀ ਬਿਮਾਰ ਆ ਮੈਨੂੰ 2 ਦਿਨ ਦੀ ਛੁੱਟੀ ਦੇ ਦਿਓ ਅਤੇ ਡਾਕਟਰ ਬਰਾੜ ਕਹਿੰਦਾ ਯੂ ਮਸਟ ਗੋ ਆਪਣੀ ਜੇਬ ਦੇ ਵਿੱਚੋਂ ਪੈਸੇ ਦੇ ਕਹਿੰਦਾ ਤੈਨੂੰ ਜ਼ਰੂਰਤ ਹੋਏਗੀ ਦਵਾਈ ਦੀ ਆਹ ਕਹਿੰਦਾ ਲੈ ਪੈਸੇ ਲੈ ਜਾ ਇਸ ਤਰ੍ਹਾਂ ਦਾ ਹੀ ਵਾਸ ਸੱਚੇ ਸਪੋਰਟਿੰਗ ਜੈਂਟਲਮੈਨ ਇਸ ਤਰ੍ਹਾਂ ਦਾ ਉਹਦਾ ਸੁਭਾਅ ਸੀ ਜਿੰਨਾ ਲਵਿੰਗ ਉਹਦਾ ਸੀਗਾ ਐਟੀਚਿਊਡ ਸੋ ਐਨੀ ਵੇ ਹੀ ਬਿਕੇਮ ਲਾਈਕ ਏ ਬ੍ਰਦਰ ਟੂ ਮੀ ਬਿਕੋਜ਼ ਹੀ ਇੰਟਰੈਕਟ ਐਵਰੀ ਡੇ ਐਂਡ ਵੀ ਹੈਡ ਸੋ ਮੈਨੀ ਰਿਸਰਚ ਪ੍ਰੋਜੈਕਟ ਇਕੱਠੀਆਂ ਕੀਤੀਆਂ ਕਾਨਫਰੰਸਾਂ ਬਣਾਈਆਂ ਕਾਨਫਰੰਸਿਸ
ਅਰੇਂਜ ਕੀਤੀਆਂ ਔਰ ਉਹਦੇ ਨਾਲ ਕੰਮ ਕਰਨ ਦਾ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਸੀ। ਅਤੇ 2 ਈਅਰਸ ਅਗੋ ਜਦੋਂ ਮੈਂ ਵਿਜ਼ਿਟ ਕਰ ਰਿਹਾ ਸੀ ਫਿਲਮ ਉੱਥੇ ਆਪਣੇ ਇੰਡੀਆ ਦੇ ਵਿੱਚ PAU, ਤਾਂ ਅਸੀਂ ਕਾਨਫਰੰਸ ਦੀ ਤਿਆਰੀ ਕਰ ਰਿਹਾ ਸੀ, ਅਵਾਰਡ ਸੈਰੇਮਨੀ ਦੀ ਤਿਆਰੀ ਕਰ ਰਿਹਾ ਸੀ। ਮੈਂ ਮਿਲ ਕੇ ਚੰਡੀਗੜ੍ਹ ਚਲੇ ਗਿਆ। ਦੂਸਰੇ ਦਿਨ ਮੋਰਨਿੰਗ ਨੂੰ ਨਿਊਜ਼ ਆ ਗਈ ਕਿ ਡਾਕਟਰ ਬਰਾੜ ਹੈਜ਼ ਪਾਸਡ ਅਵੇ। ਕੁਡਨਟ ਬਲੀਵ ਇਟ ਵਾਜ਼ ਅ ਟ੍ਰੈਜਿਕ ਸਿਚੁਏਸ਼ਨ। ਸੋ ਸਾਡੀ ਉਹ ਤੋਂ ਬਾਅਦ ਸਾਡੀ ਜਿਹੜੀ ਸੀ ਫਾਊਂਡੇਸ਼ਨ ਉਹਦੀ ਮੀਟਿੰਗ ਸੀਗੀ, ਅਤੇ ਜਿਹੜੇ ਫਾਊਂਡੇਸ਼ਨ ਦੇ ਹੈਗੇ ਆ ਬੋਰਡ ਮੈਂਬਰਸ ਜਿਹੜੇ ਹੂ ਟੇਕ ਕੇਅਰ ਆਫ ਦੀ ਫਾਊਂਡੇਸ਼ਨ, ਇੱਕ ਨੇ ਕਿਹਾ ਵੀ ਆਪਾਂ ਦਰਸ਼ਨ ਬਰਾੜ ਵਾਸਤੇ ਕੁਛ ਨਾ ਕੁਛ ਜ਼ਰੂਰ ਕਰੀਏ ਉਹਦੇ ਨਾਂ 'ਤੇ। ਅਤੇ ਇਮੀਡੀਏਟਲੀ ਮੈਂ ਕਿਹਾ ਦੈਟਸ ਅ ਵੈਰੀ ਗੁੱਡ ਸੁਜੈਸ਼ਨ, ਅਤੇ ਅਸੀਂ ਆਪਣੇ ਯਾਰਾਂ ਦੋਸਤਾਂ ਨੂੰ ਕਿਹਾ ਵੀ ਪੈਸੇ ਲਗਾਓ ਤਾਂ ਕਿ ਅਸੀਂ ਸਕੋਲਰਸ਼ਿਪ ਉਹਦੇ ਨਾਂ 'ਤੇ ਅਵਾਰਡ ਰੱਖ ਸਕੀਏ। ਅਸੀਂ 1 ਕਰੋੜ ਰੁਪਈਆ ਇਕੱਠਾ ਕਰ ਲਿਆ, ਉਹਦੇ ਨਾਲ ਫਿਰ ਅਸੀਂ ਹੁਣ ਅਵਾਰਡ ਦਿੰਦੇ ਹਾਂ ਆਲ ਓਵਰ ਇੰਡੀਆ। ਅਨਾਊਂਸ ਕਰੀਦਾ ਕਿ ਦਿਸ ਇਜ਼ DS ਬਰਾੜ, DS ਬਰਾੜ ਅਵਾਰਡ ਇਨ ਆਨਰ ਆਫ ਹਿਸ ਕੰਟਰੀਬਿਊਸ਼ਨ। ਸੋ ਵੀ ਅਸਟੈਬਲਿਸ਼ ਦੀ ਅਵਾਰਡ, ਦਿਸ ਇਜ਼ ਦੀ ਫਸਟ ਈਅਰ ਵੀ ਆਰ ਗਿਵਿੰਗ ਦੈਟ ਅਵਾਰਡ। ਤੇ ਉਹ ਅਵਾਰਡ ਕਿਸ ਫੀਲਡ ਵਿੱਚ ਦਿੱਤਾ ਜਾਂਦਾ? ਐਗਰੀਕਲਚਰ ਆਲ ਅਰਾਊਂਡ ਇੰਡੀਆ ਵਿੱਚ ਐਵਰ ਇੰਸਟੀਚਿਊਟ ਜਾਂ ਯੂਨੀਵਰਸਿਟੀ, ਇਟ ਸ਼ੁੱਡ ਬੀ ਇਨ ਇੰਡੀਆ, ਇਟ ਸ਼ੁੱਡ ਬੀ ਇਨ ਐਗਰੀਕਲਚਰ ਐਂਡ ਇਟ ਕੁਡ ਬੀ ਐਨੀ ਰੈਲੀਜਨ, ਇਟ ਕੁਡ ਬੀ ਐਨੀ ਜੈਂਡਰ, ਹੂ ਐਵਰ ਇਜ ਕੇਪੇਬਲ ਸ਼ੁੱਡ ਬੀ ਇਲੈਕਟਿਡ ਟੂ ਗੈਟ ਰਿਸੀਵ ਦੈਟ ਅਵਾਰਡ। ਆਪਾਂ ਅੱਗੇ ਵਧਣ ਤੋਂ ਪਹਿਲਾਂ ਥੋੜ੍ਹਾ ਜਿਹਾ ਮੈਂ ਦੱਸ ਦਿਆਂ ਡਾਕਟਰ ਦਰਸ਼ਨ ਸਿੰਘ ਬਰਾੜ ਹੋਰਾਂ ਬਾਰੇ। ਜੈਤੋ ਦੇ ਕੋਲ ਇੱਕ ਛੋਟਾ ਜਿਹਾ ਪਿੰਡ ਆ ਬਿਸ਼ਨੰਦੀ, ਜਿੱਥੋਂ ਉਹ ਬਿਲੋਂਗ ਕਰਦੇ ਆ, ਜ਼ਿਆਦਾ ਸਮਾਂ ਲੁਧਿਆਣੇ ਰਹੇ, ਅਤੇ ਮੈਨੂੰ ਉਹਨਾਂ ਦਾ ਸੰਗਤ ਮਾਨਣ ਦਾ ਟਾਈਮ ਮਿਲਿਆ, ਅਤੇ ਮੈਨੂੰ ਬੜੇ ਤੁਸੀਂ ਦੱਸ ਨਹੀਂ ਸਕਦੇ ਜੋ ਡਾਕਟਰ ਸਾਹਿਬ ਨੇ ਤਸਦੀਕ ਕਰਤੀ, ਲੋੜ ਵੀ ਨਹੀਂ ਦੱਸਣ ਦੀ ਵੀ ਕਿਹੋ ਜਿਹੇ ਇਨਸਾਨ ਹੋਣਗੇ ਉਹਨਾਂ ਦੇ। ਅੱਜ ਵੀ ਅਸੀਂ ਆਪਣੇ ਫੈਮਿਲੀਆਂ 'ਚ ਕਿੱਸੇ ਸੁਣਾਉਂਦੇ ਹਾਂ, ਉਹਨਾਂ ਦੀ ਇਮਾਨਦਾਰੀ ਦੇ ਕਿੱਸੇ ਸੁਣਾਉਂਦੇ ਹਾਂ, ਕਿਵੇਂ ਉਹ ਆਪਣੇ ਬਚੇ ਹੋਏ ਪੈਸੇ, ਜੇ ਉਹਨਾਂ ਨੂੰ ਕੋਈ ਖੰਡ ਮਿਲਦੇ ਸੀ ਵੀ ਭਾਈ ਤੂੰ ਆਹ ਵਿਜ਼ਿਟ 'ਤੇ ਜਾਣਾ ਅਤੇ ਇੱਥੇ ਹੋਟਲ ਰੁਕਣਾ, ਜੇ ਉੱਥੇ ਕਿਤੇ ਘਰੇ ਰੁਕ ਗਏ ਤਾਂ ਉਹਨਾਂ ਨੇ ਹੋਟਲ ਵਾਲੇ ਪੈਸੇ ਵਾਪਸ ਕਰ ਦੇਣੇ ਹੁੰਦੇ ਸੀ। ਇਹ ਜਿਹੀਆਂ ਅਸੀਂ ਕਿੱਸੇ ਅਕਸਰ ਸੁਣਾਉਂਦੇ ਹਾਂ, ਅਤੇ ਡਾਕਟਰ ਖੁਸ਼ ਹੋਰਾਂ ਨਾਲ ਜਿਹਨਾਂ ਨੇ ਉਹਨਾਂ ਦੇ ਰਿਲੇਸ਼ਨ ਆ, ਮੈਨੂੰ ਉਹਨਾਂ ਨੇ ਆਪਣੀ ਉਹਨਾਂ ਦੀ ਮੈਨੂੰ ਜਵਾਨੀ ਸੁਣਨ ਦਾ ਮੌਕਾ ਮਿਲਿਆ, ਜਿੰਨਾ ਕੁ ਟਾਈਮ ਮੈਂ ਬੈਠਾ ਉਹਨਾਂ ਕੋਲ, ਮੇਰਾ ਮੈਂ ਕਹਿੰਦਾ ਵੀ ਉਹਨੇ ਭਾਗ ਨਹੀਂ ਸੀ, ਮੈਂ ਇੰਟਰਵਿਊ ਕਰਨੀ ਸੀ ਉਹਨਾਂ ਦੀ, ਅਤੇ ਉਹ ਸਮਾਂ ਕੋਵਿਡ ਨੇ ਸਾਡੇ ਖੋਹ ਲਿਆ, ਅਤੇ ਬੜੇ ਮੁਸ਼ਕਲ ਨਾਲ ਉਹਨਾਂ ਨੇ ਹਾਂ ਵੀ ਕੀਤੀ ਸੀ, ਪਰ ਉਹਨਾਂ ਦੇ ਜਿਹੜੇ ਡਾਕਟਰ ਖੁਸ਼ ਨਾਲ ਜਿਹੜੇ ਰਿਲੇਸ਼ਨ ਕਹਿ ਸਕਦੇ ਹਾਂ ਭਰਾਵਾਂ ਵਰਗੇ ਜਿਵੇਂ ਇਹਨਾਂ ਨੇ ਕਿਹਾ, ਉਹਦੇ 'ਚ ਇੱਕ ਮੈਂ ਹੋਰ ਐਡ ਆਨ ਕਰ ਦਿੰਦਾ ਵੀ ਉਹਨਾਂ ਦੇ ਬੱਚੇ ਆ ਜਿਹੜੇ ਅੱਗੇ, ਹਾਂਜੀ, ਉਹਨਾਂ ਬੱਚਿਆਂ ਦੇ ਨਾਂ ਜਿਹੜੇ ਉਹਨਾਂ 'ਚ ਕਿਵੇਂ ਨੇ, ਕਿਵੇਂ ਡਾਕਟਰ ਖੁਸ਼ ਦਾ ਨਾਂ ਫਿੱਟ ਕੀਤਾ ਹੋਇਆ, ਇਹਨੂੰ ਕਹਿੰਦੇ ਆ ਰਿਸਪੈਕਟ, ਪਰਮਾਨੈਂਟ ਰਿਸਪੈਕਟ। ਉਹਨਾਂ ਦੀ ਜਿਹੜੀ ਵੱਡੀ ਬੇਟੀ ਉਹਦਾ ਨਾਂ ਹੈਗਾ ਹਰਦੇਵ, ਹਾਂਜੀ, ਹਰ ਫਰੋਮ ਮਾਈ ਵਾਈਫ ਹਰਵੰਤ, ਹਾਂਜੀ, ਦੇਵ ਫਰੋਮ ਮਾਈ ਨੇਮ ਹਰਦੇਵ, ਹਾਂਜੀ, ਇਸੇ ਤਰ੍ਹਾਂ ਖੁਸ਼ਨੂਰ, ਹਾਂਜੀ, ਸੋ ਹੀ ਆਈ ਮੀਨ ਯੂ ਨੋ ਹੀ ਵਾਸ ਸੋ ਕਲੋਜ਼ ਮੋਰ ਦੈਨ ਏ ਫੈਮਿਲੀ। ਇਹ ਇਹ ਗੱਲ ਸੁਣਾਉਣ ਦਾ ਬਈ ਕਾਰਨ ਪਤਾ ਕੀ ਆ ਨਵਜੋਤ ਬਾਈ, ਇਸ ਗੱਲ ਦਾ ਸੁਣਾਉਣ ਦਾ ਇਹੀ ਕਾਰਨ ਆ ਵੀ ਅਸੀਂ ਕੀ ਆ ਨਾ, ਅਸੀਂ ਲੋਕ ਛੋਟੇ ਲੈਵਲ ਤੋਂ ਲੈ ਕੇ ਉੱਚੇ ਲੈਵਲ ਤੱਕ ਜਾ ਕੇ ਵੀ ਜੈਲਸੀਆਂ ਇੱਕ ਦੂਜੇ ਨਾਲ, ਲੱਤਾਂ ਖਿੱਚਣੀਆਂ ਇੱਕ ਦੂਜੇ ਦੀਆਂ, ਕਿਹਦੇ ਨਾਲ ਲੱਗ ਕੇ ਕੰਮ ਨਹੀਂ ਕਰਦੇ, ਟੀਮ ਵਰਕ ਨਹੀਂ ਕਰਦੇ। ਇਹ ਇੱਕ ਬਹੁਤ ਵੱਡੀ ਉਦਾਹਰਣ ਆ ਵੀ ਡਾਕਟਰ ਖੁਸ਼ ਹੋਰਾਂ ਨੇ ਉਹਨਾਂ ਨੂੰ ਉੱਥੋਂ ਲੁਧਿਆਣੇ ਲਿਆਏ, ਟੀਮ ਵਰਕ ਕੀਤਾ, ਜਿਹੜੀ ਇਹਨਾਂ ਦੀ ਚੇਅਰ ਸੀ ਫਿਰ ਉਹਨਾਂ ਨੂੰ ਮਿਲੀ, ਉਹ ਉਹਨਾਂ ਨੇ ਕੰਮ ਕੀਤਾ ਅਤੇ ਸਦਾ ਜੁੜੇ ਰਹੇ ਐਂਡ ਦੇ ਤੱਕ ਉਹਨਾਂ ਨਾਲ। ਸੋ ਇਹੋ ਜਿਹੇ ਜਵਾਕਾਂ ਨੂੰ ਵੀ ਅੱਜ ਦਾ ਮੈਂ ਕਹਿਣਾ ਵੀ ਇਹ ਜਿਹੜੀਆਂ ਬੰਦਿਆਂ ਦੇ ਜਿਹੜੇ ਦੋਸਤੀਆਂ ਹੁੰਦੀਆਂ ਉਹ ਇਕੱਲੀ ਐਸ਼ ਮਸਤੀ ਕਰਨ ਤੱਕ ਸੀਮਤ ਨਹੀਂ ਹੁੰਦੀਆਂ, ਉਹ ਲਾਈਫ ਭਰ ਦੀਆਂ ਜਿਹੜੀਆਂ ਇੱਕ ਦੂਜੇ ਨਾਲ ਰਲ ਕੇ ਚੱਲੋਗੇ, ਸਮਾਜ ਦਾ ਵੀ ਭਲਾ ਹੋਇਆ ਅਤੇ ਉਦਾਹਰਣ ਵੀ ਬਣ ਗਿਆ। ਇਹਦਾ ਰੀਜ਼ਨ ਵੀ ਹੈ ਜੀ, ਹੁਣ ਜੇ ਡਾਕਟਰ ਸਾਹਿਬ ਦੀ ਫੈਮਿਲੀ ਦੀ ਗੱਲ ਕਰੀਏ, ਬੱਚੇ ਨੇ 4, ਆਂਟੀ ਜੀ ਨੇ ਪੂਰਾ ਕੰਟਰੀਬਿਊਟ ਕੀਤਾ, ਉਹ ਵੀ ਆਪਣੀ ਆਪਣੀ ਜਗ੍ਹਾ 'ਤੇ ਸੈੱਟ ਆ। ਨੋਰਮਲੀ ਲੋਕ, ਜ਼ਿਆਦਾਤਰ ਲੋਕ ਇਹਨਾਂ ਮੁਲਕਾਂ 'ਚ ਆ ਕੇ ਪਿੱਛੋਂ ਕੱਟੇ ਜਾਂਦੇ ਆ, ਕਾਰਨ ਚਾਹੇ ਕੋਈ ਵੀ ਹੋਵੇ। ਪਰ ਜਿੱਦਾਂ ਹੁਣ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਸੀ, ਇਹ ਕਹਿੰਦੇ ਨੋਰਮਲੀ ਅਸੀਂ ਹਰ ਸਾਲ ਇੰਡੀਆ ਜਾਂਦੇ ਹਾਂ, ਕਈ ਵਾਰੀ 2 ਵਾਰੀ ਹੋ ਜਾਂਦੇ। ਡਾਕਟਰ ਸਾਹਿਬ ਹੁਣ ਮੈਂ ਉਹਨਾਂ ਤੁਹਾਡੀ ਦੂਜੇ ਪੱਖ 'ਤੇ, ਸ਼ਖਸੀਅਤਾਂ ਤਾਂ ਤੁਹਾਡੀਆਂ ਮੈਨੀ ਫੋਲਡ ਨੇ, ਤੁਹਾਡੇ ਕੋਲ ਜ਼ਿੰਦਗੀ ਦਾ ਤਜਰਬਾ, ਸਭ ਤੋਂ ਪਹਿਲੀ ਗੱਲ ਤੁਹਾਡੀ ਸਿਹਤ ਦੇਖ ਕੇ ਸਾਨੂੰ ਆਪਦੇ ਆਪ ਨੂੰ ਮੋਟੀਵੇਸ਼ਨ ਮਿਲਦੀ ਹੈ ਵੀ ਅਜੇ ਵੀ ਤੁਸੀਂ ਬਾਗਬਾਨੀ ਵੀ ਕਰ ਲੈਂਦੇ ਹੋ, ਕਿਚਨ ਗਾਰਡਨ 'ਚ ਪਿੱਛੇ ਜਾ ਕੇ
ਸਵੇਰੇ ਸੈਰ ਵੀ ਕਰਦੇ ਹੋ, ਜਿਹੜਾ ਤੁਹਾਡੇ ਨਾਮ ਦੇ ਨਾਲ ਤਖੱਲਸ ਜੁੜਿਆ ਡਾਕਟਰ ਗੁਰਦੇਵ ਸਿੰਘ ਖੁਸ਼, ਇਹਦੇ ਬਾਰੇ ਥੋੜ੍ਹਾ ਬਹੁਤ ਦਰਸ਼ਕਾਂ ਨੂੰ ਦੱਸੋਗੇ ਵੀ ਇਹ ਕਿਹੜਾ ਪੱਖ ਆ, ਫਿਰ ਆਪਾਂ ਉਹ ਚੀਜ਼ ਸੁਣਾਂਗੇ ਵੀ ਤੁਹਾਡੇ। ਹਾਂਜੀ, ਸਾਡਾ ਜਿਹੜਾ ਗੋਤ ਹੈਗਾ ਇਹ ਹੈਗਾ ਕੂਨਰ। ਹਾਂਜੀ, ਸੋ ਆਲ ਮਾਈ ਫਾਦਰ ਯੂਜ਼ ਟੂ ਰਾਈਟ ਕੂਨਰ, ਮਾਈ ਬ੍ਰਦਰ ਰਾਈਟ ਟੂ ਕੂਨਰ। ਹਾਂਜੀ, ਸੋ ਆਈ ਹੈਡ ਹਾਈ ਸਕੂਲ ਦੇ ਵਿੱਚ ਸੀ ਨਾ ਮੈਂ ਜਦੋਂ, ਮੈਨੂੰ ਸ਼ੌਕ ਹੁੰਦਾ ਸੀਗਾ ਥੋੜ੍ਹਾ ਬਹੁਤਾ ਲਿਖਾਈ ਕਰਨਾ। ਹਾਂਜੀ, ਅਤੇ ਇੱਕ ਤੋਂ ਨਜ਼ਮਾਂ ਵੀ ਲਿਖੀਆਂ, ਬਟ ਆਈ ਵਾਜ਼ ਨੋਟ ਏ ਮੱਚ ਆਫ ਏ ਪੋਇਟ, ਪਰ ਲਿਖਾਈ ਮੈਨੂੰ ਬਹੁਤ, ਲਿਖਾਈ ਦਾ ਬਹੁਤ ਸ਼ੌਕ ਸੀਗਾ। ਅਤੇ ਉਦੋਂ ਇਹ ਰਿਵਾਜ਼ ਇਹ ਹੁੰਦਾ ਸੀਗਾ ਕਿ ਜਿਹੜੇ ਲਿਖਾਰੀ ਆ ਉਹ ਆਪਣਾ ਨਾਂ ਥੋੜ੍ਹਾ ਬਹੁਤਾ ਚੇਂਜ ਕਰ ਲੈਂਦੇ ਸੀ, ਜਿੱਦਾਂ ਜਾਂ ਇੱਕ ਹੁੰਦਾ ਸੀ ਆਪਣਾ ਮਿਸਟਰ ਮੁਸਾਫਰ, ਉਹਦਾ ਲੜਕਾ ਸੀਗਾ ਗੁਰਮੁਖ ਸਿੰਘ ਮੁਸਾਫਰ ਦਾ ਲੜਕਾ ਇੰਗਲੈਂਡ ਦੇ ਵਿੱਚ ਸੀ, ਅਸੀਂ ਉਹਨੂੰ ਕਹਿੰਦੇ ਹੁੰਦੇ ਸ਼ੇਰ ਦੇ ਅੰਦਰ ਸੀ, ਹਾਂ ਬਈ ਪੈਸੰਜਰ ਕੀ ਹਾਲ ਹੋ। ਸੋ ਇਸ ਤਰ੍ਹਾਂ ਦਾ ਹੁੰਦਾ ਨਾ। ਅਤੇ ਇੱਕ ਸੀਗਾ ਆਪਣਾ ਬਹੁਤ ਅੱਛਾ ਬਟਾਲੇ ਦਾ ਸੀਗਾ ਰਾਈਟਰ ਸੀ, ਪੋਇਟ ਸੀ, ਉਹ ਆਪਣਾ ਨਾਂ ਉਹਨੇ ਰੱਖਿਆ ਸੀ ਤਰਸ। ਕੋਈ ਤੁਹਾਡੀ ਕਵਿਤਾ ਲਿਖੀ ਹੋਈ ਨਾਜ਼ਮ, ਕੋਈ ਉਹਦੀਆਂ ਚਾਰ ਲਾਈਨਾਂ ਤੁਹਾਨੂੰ ਯਾਦ ਹੋਣ ਜਿਹੜੇ ਦਰਸ਼ਕਾਂ ਨੂੰ ਸੁਣਾਉਣਾ ਜਾਂ ਕੁਛ ਵੀ? ਪ੍ਰੋਬੇਬਲੀ ਹਾਂਜੀ, ਜਿਹੜਾ ਦਿਲ ਤੋਂ ਕਿਸੇ ਚੀਜ਼ ਨੂੰ ਚਾਹੁੰਦਾ। ਚਲੋ ਇਹਨਾਂ ਦੀ ਸ਼ੁਰੂਆਤੀ ਦੌਰ ਚ ਬਲਬਲੇ ਸੀ ਲਿਖਣ ਦੇ, ਤੇ ਉਹ ਪਿਆਰ ਇਹਨਾਂ ਦਾ ਫਿਰ ਰਿਸਰਚ ਨੂੰ ਹੋ ਗਿਆ ਤੇ ਉਧਰ ਲਾਇਆ। ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹਾਂਗਾ, ਮੈਨੂੰ, ਮੈਂ ਬੜਾ ਸ਼ੋਰ ਇਹਦੇ ਥੱਲੇ ਕਮੈਂਟ ਆਉਣਗੇ ਇਸ ਚੀਜ਼ ਦਾ, ਕਿਉਂਕਿ ਮੈਨੂੰ ਵੀ ਚਲੋ ਆਪਦੇ ਇਸ ਫੀਲਡ 'ਚ ਕਾਫੀ ਹੁਣ ਪਤਾ ਲੱਗ ਗਿਆ ਵੀ ਲੋਕ ਕੀ ਸੁਣਨਾ ਚਾਹੁੰਦੇ ਆ, ਕੀ ਦੇਖਣਾ ਚਾਹੁੰਦੇ ਜਾਂ ਕਿੱਥੇ ਉਹ ਕਿੰਤੂ ਕਰਦੇ ਆ, ਕਿਉਂਕਿ ਸਾਡੇ ਲੋਕਾਂ 'ਚ ਹਜੇ ਇਹ ਮੈਂਟੈਲਿਟੀ ਗਈ ਨਹੀਂ, ਉਹਨਾਂ ਨੇ ਗਲਾਸ ਦਾ ਖਾਲੀ ਹਿੱਸਾ ਹੀ ਦੇਖਣਾ, ਭਰਿਆ ਨੂੰ ਨਹੀਂ ਦੇਖਦੇ। ਉਹ ਪੁਆਇੰਟ ਕੀ ਆਉਂਦਾ, ਅਕਸਰ ਆਉਂਦਾ ਜਦੋਂ ਹਰੀ ਕ੍ਰਾਂਤੀ ਦੀ ਗੱਲ ਆਉਂਦੀ ਹੈ। ਹਰੀ ਕ੍ਰਾਂਤੀ ਦੀ ਗੱਲ ਆਉਣ ਸਰ ਇੱਕ ਵਰਗ ਉਹਨੂੰ ਬੜੀ ਵਧੀਆ ਆਦਾ, ਪਰ ਇੱਕ ਵਰਗ ਹਜੇ ਵੀ ਹੈਗਾ ਜਿਹੜਾ ਕਹਿੰਦਾ ਹਰੀ ਕ੍ਰਾਂਤੀ ਨੇ ਸਾਨੂੰ ਸਾਡੀ ਜ਼ਮੀਨ ਤਬਾਹ ਕਰਤੀ, ਸਾਡਾ ਪਾਣੀ ਮੁਕਾਤਾ, ਤੇ ਉਹਦੇ ਲਈ ਕੋਈ ਨਾ ਕੋਈ ਜ਼ਰੂਰ ਥੱਲੇ ਕਮੈਂਟ ਲਿਖ ਦੂਗਾ ਵੀ ਇਹਨਾਂ ਦੀ ਰਿਸਰਚ ਨਾਲ ਸਾਡਾ ਪੰਜਾਬ ਦਾ ਪਾਣੀ ਥੱਲੇ ਚਲਾ ਗਿਆ, ਤਾਂ ਝੋਨੇ 'ਚ ਰਹਿ ਉਹ। ਮੈਂ ਆਪਦੇ ਮੰਨਿਓ ਕੋਈ ਨਹੀਂ ਉਹਦਾ ਜਵਾਬ ਦੇ ਸਕਦਾ, ਪਰ ਜੇ ਤੁਸੀਂ ਆਪਦੀ ਜਵਾਨ ਉਸ ਗੱਲ ਦਾ ਸਾਡੇ ਦਰਸ਼ਕਾਂ ਨੂੰ ਵੀ ਕੀ ਉਹਦਾ ਹੱਲ ਹੋ ਸਕਦਾ ਜਾਂ ਕੀ ਉਹਦੇ ਨਾਲ ਇਫੈਕਟ ਆਏ ਜਾਂ ਕੀ ਅੱਗੇ ਦੇ ਵੀ ਤੁਸੀਂ ਕੋਈ ਪਲਾਨ? ਬਹੁਤ ਅੱਛਾ ਕੁਐਸਚਨ ਕੀਤਾ ਤੁਸੀਂ, ਬਹੁਤ ਅੱਛਾ। ਬੜੀ ਮਿਸਇਨਫੋਰਮੇਸ਼ਨ ਹੋ ਰਹੀ ਆ ਔਰ ਲੋਕਾਂ ਨੂੰ ਭੁੱਲ ਗਿਆ ਕਿ ਭੁੱਖ ਨਾ ਕਿੰਨੀ ਹੁੰਦੀ ਸੀ ਜੀ। ਜਦੋਂ ਕੰਮ ਅਸੀਂ ਸ਼ੁਰੂ ਕੀਤਾ ਉਦੋਂ ਜਿਹੜੀ ਸੀਗੀ 80% ਆਫ ਦੀ ਜਿਹੜੇ ਲੋਕ ਸੀਗੇ ਨਾ ਦੇ ਵਾਰ ਪੂਅਰ, ਦੇ ਵਾਸ ਨੋ ਫੂਡ ਸਿਕਿਉਰਿਟੀ। ਤੁਹਾਨੂੰ ਇਹ ਨਹੀਂ ਪਤਾ ਕਿ ਜਿਹੜਾ ਦੂਸਰੇ ਕੱਲ੍ਹ ਦਾ ਜਿਹੜਾ ਟੁਮੋਰੋ ਦਾ ਜਿਹੜਾ ਖਾਣਾ ਆਉਣਾ ਉਹ ਕਿੱਥੋਂ ਆਉਣਾ ਹੈ, ਠੀਕ ਹੈ ਨਾ। ਇੰਨੀ ਗਰੀਬੀ ਸੀ, ਆਈ ਨੋ, ਆਈ ਯੂਜ ਟੂ ਲਿਵ ਇਨ ਏ ਫਾਰਮਿੰਗ ਕਮਿਊਨਿਟੀ, ਕਿੱਦਾਂ ਉੱਥੇ ਮੇਰੇ ਜਿਹੜੇ ਮਾਮੇ ਸੀਗੇ ਉਹ 4 ਵਜੇ ਸਵੇਰ ਨੂੰ ਉੱਠ ਕੇ ਜਾਂਦੇ ਸੀ, ਸ਼ਾਮ ਨੂੰ ਉਹਨਾਂ ਨੇ 8 ਵਜੇ ਸੌਣਾ। ਖਾਣ ਨੂੰ ਕੀ ਹੁੰਦਾ ਸੀ, ਥੋੜ੍ਹੇ 2 ਰੋਟੀਆਂ ਮਿਲ ਗਈਆਂ ਕਿਸੇ ਨੂੰ, ਉਹ ਵੀ ਕਈਆਂ ਨੂੰ ਉਹ ਵੀ ਅਸੀਂ ਮਿਲਦੀਆਂ। ਹੁਣ ਉਹ ਕਿੱਥੋਂ ਜਿਹੜੀ ਖੁਸ਼ਹਾਲੀ ਪੰਜਾਬ ਦੇ ਵਿੱਚ ਆਈ ਆ, ਦੈਟਸ ਬਿਕੋਜ਼ ਆਫ ਦੀ ਗ੍ਰੀਨ ਰੈਵੋਲਿਊਸ਼ਨ। ਖੁਸ਼ਹਾਲੀ ਪੰਜਾਬ ਦੀ ਨਹੀਂ ਸੀ ਹੋਣੀ ਸੇ ਜਿਹੜੇ ਚੌਲ ਜਿਹੜੇ ਵਿਕਦੇ ਆ ਨਾ, ਇੰਨੇ ਪੈਸੇ ਫਾਰਮਰਸ ਨੂੰ ਆਉਂਦੇ ਆ। ਆਪਾਂ ਜਦੋਂ ਸਿਰਫ ਇੱਕ ਚੌਲ ਇੱਕ ਬੀਟ ਹੁੰਦੀ ਸੀ ਇੱਕ ਫਸਲ, ਬਾਕੀ ਗਰਮੀਆਂ ਦੇ ਵਿੱਚ ਉੱਦਾਂ ਹੀ, ਉਹਦੇ ਨਾਲ ਝਾੜ ਬੜਾ ਥੋੜ੍ਹਾ ਹੁੰਦਾ ਸੀ, ਉੱਥੇ ਤੁਹਾਨੂੰ ਕੁਛ ਘਰ ਹੋ ਘਰ ਜੋਗੀ ਹੋ ਜਾਂਦੀ ਸੀ, ਵੇਚ ਕੇ ਕੋਈ ਆਮਦਨ ਨਹੀਂ ਸੀ ਹੁੰਦੀ। ਸੋ ਲੋਕ ਵਾਸ ਵੈਰੀ ਵੈਰੀ ਪੂਅਰ। ਉਦੋਂ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਪਿਆ ਵੀ ਖਾਣਾ ਇੱਕ ਡੰਗ ਨਾ ਖਾਓ। ਬਿਲਕੁਲ ਵੱਡੀ ਗੱਲ ਹੈ, ਆਪਣੀ ਜਨਤਾ ਵੱਡੀ ਗੱਲ ਹੈ। ਯੈਸ, ਉਦੋਂ 1955 ਦੇ ਵਿੱਚ ਕਹਿੰਦੇ ਸੀ ਗਰੋ ਮੋਰ ਫੂਡ, ਦੈਟ ਵਾਸ ਦੀ ਸਲੋਗਨ, ਗਰੋ ਮੋਰ ਫੂਡ, ਕਿਉਂਕਿ ਹੈ ਨਾ ਸੀ ਫੂਡ ਜੀ।
10 million tons from USA ਤੋਂ ਦਾਣਾ ਮੰਗਾਉਂਦੇ ਹੁੰਦੇ ਸੀ ਇੰਡੀਅਨਸ। ਇੱਕ ਵਾਰੀ ਤਾਂ ਸਾਡੇ ਪ੍ਰਧਾਨ ਮੰਤਰੀ ਮੰਗਿਆ ਵੀ ਹੈ USA ਤੋਂ ਵੀ ਸਾਨੂੰ ਦਿਓ, ਉਹ ਤਾਂ ਮਿਹਨਤ ਕਰਕੇ ਲੈਂਦੇ ਸੀ। ਹੁਣ ਅਸੀਂ ਹੁਣ ਉਹ ਦੁੱਧ ਜ਼ਿਆਦਾ ਅਸੀਂ ਬਾਹਰ ਭੇਜ ਰਹੇ ਹਾਂ, ਜੇ 10 million ਉਦੋਂ ਲੈਂਦੇ ਸੀ ਹੁਣ 20 million ਅਸੀਂ ਐਕਸਪੋਰਟ ਕਰ ਰਹੇ ਹਾਂ, ਉਹਦੀ ਇਨਕਮ ਕਿੱਥੋਂ ਹੋਣੀ ਹੈ? ਬਿਕੋਜ਼ ਆਫ ਦੀ ਪ੍ਰੋਸਪੈਰਿਟੀ ਐਂਡ ਜਿਹੜੇ ਦਿਸ ਇਜ਼ ਸੋ ਮੱਚ ਇਟਸ ਆਈ ਡੋਂਟ ਸੇ ਇਟਸ ਅ ਮਿਸਇਨਫੋਰਮੇਸ਼ਨ, ਇਟਸ ਜਸਟ ਇਗਨੋਰੈਂਸ। ਦੇ ਡੋਂਟ ਨੋ ਵਟ ਦੀ ਗ੍ਰੀਨ ਰੈਵੋਲਿਊਸ਼ਨ ਹੈਜ਼ ਫਾਰ ਦੀ ਹੋਲ ਵਰਲਡ ਫਾਰ ਕੰਟਰੀਬਿਊਸ਼ਨ। ਐਂਡ ਅਗਰ ਤੁਹਾਡੇ ਪਾਸ ਫੂਡ ਹੈ, ਤੁਹਾਡੇ ਪਾਸ ਢਿੱਡ ਭਰਿਆ ਹੋਵੇ, ਦੈਨ ਯੂ ਕੈਨ ਡੂ ਅਦਰ ਥਿੰਗਸ। ਬਿਲਕੁਲ, ਜਿਹੜੀਆਂ ਫੈਕਟਰੀਆਂ ਚੱਲੀਆਂ, ਜਿਹੜੀ ਪੂਰੀ ਹੋਈ ਆ ਨਾ ਫਸਲਾਂ ਦਾ ਵਧਾਵਾ, ਅਤੇ ਜਿਹੜੀ ਸੀ ਇਨਸਟਡ ਆਫ ਯੂਜ਼ਿੰਗ ਦੀ ਹਲ ਵਗੈਰਾ, ਉਹ ਜਿਹੜੇ ਟਰੈਕਟਰ ਆ ਗਏ, ਇਹ ਕਿੱਥੋਂ ਆਏ ਆ? ਬਿਕੋਜ਼ ਆਫ ਦੀ ਇਨਕਮ ਫਰੋਮ ਦੀ ਫਾਰਮਿੰਗ। ਸੋ ਇਸ ਤਰ੍ਹਾਂ ਤੁਸੀਂ ਜਿਹੜੇ ਇਗਨੋਰੈਂਟ ਪੀਪਲ ਹੈ, ਦੇ ਕੈਨ ਸੇ ਦੇ ਕੈਨ ਜਿਵੇਂ ਆਪਾਂ ਕਹਿ ਤਾ ਆਪਣੀ ਗੱਲ ਆ ਗਈ ਵੀ ਜਿਹਦੇ ਘਰੇ ਦਾਣੇ ਉਹਦੇ ਕਮਲੇ ਸਿਆਣੇ, ਦਾਣਿਆਂ ਨੇ ਸਾਨੂੰ ਜ਼ਿਆਦਾ ਸਿਆਣੇ ਕਰਤਾ ਥੋੜ੍ਹਾ ਜਿਹਾ, ਅਤੇ ਉਹਦੇ ਕਰਕੇ ਅਸੀਂ ਫਿਰ ਕਿੰਤੂ ਪ੍ਰੰਤੂ 'ਤੇ ਆ ਗਏ। ਪਰ ਮੈਂ ਹੁਣ ਇੱਕ ਚੀਜ਼ ਹੋਰ ਮੰਨਦਾ, ਕੁਛ ਚੀਜ਼ਾਂ ਸਮੇਂ ਨਾਲ ਹੁੰਦੀਆਂ ਨੇ, ਸਮੇਂ ਮੁਤਾਬਕ ਨਾਰੇ ਬਣਦੇ ਆ, ਸਮੇਂ ਮੁਤਾਬਕ ਚੀਜ਼ਾਂ ਬਣਦੀਆਂ। ਜਿਵੇਂ ਹੁਣ ਉਦੋਂ ਸਮਾਂ ਸੀ, ਅਨਾਜ ਨਹੀਂ ਸੀ, ਉਦੋਂ ਵੱਡਾ ਨਾਰਾ ਸੀ ਵੀ ਹੋਰ ਅਨਾਜ ਪੈਦਾ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਹੁਣ ਜੇ ਆਪਾਂ ਬੱਚਿਆਂ ਦੀ ਪਾਪੂਲੇਸ਼ਨ ਦਾ ਲਾਉਂਦੇ ਹਾਂ, ਹਮ ਦੋ ਹਮਾਰੇ ਦੋ ਵਾਲੀਆਂ ਨਾਰੇ ਆਏ, ਉਹ ਸਮੇਂ ਦੀ ਲੋੜ ਆਈ ਤਾਂ ਹੋਏ। ਮੈਂ ਹੁਣ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਸੀ ਜਾਂ ਤੁਹਾਨੂੰ ਰਿਕੁਐਸਟ ਆ ਵੀ ਇਸ ਚੀਜ਼ ਦੇ ਵਿੱਚ ਜੇ ਤੁਸੀਂ ਕੁਛ ਕੀਤਾ ਜਾਂ ਅੱਗੇ ਕੀ ਹੋਣਾ ਚਾਹੀਦਾ, ਤੁਸੀਂ ਕੋਈ ਐਡਵਾਈਸ ਕਰੋ। ਹੁਣ ਸਮੇਂ ਦੀ ਲੋੜ ਇਹ ਹੈਗੀ ਵੀ ਪਾਣੀ ਵਾਕਈ ਇੱਕ ਸਮੱਸਿਆ ਬਣਦੀ ਜਾ ਰਹੀ ਹੈ, ਅਤੇ ਪਾਣੀ ਨੂੰ ਆਪਾਂ ਬਚਾਉਣਾ ਵੀ ਆ, ਅਤੇ ਆਪਾਂ ਹੁਣ ਇਨਕਮ ਦਾ ਲੈਵਲ ਵੀ ਉੱਥੇ ਬਣਾ ਕੇ ਰੱਖਣਾ, ਅਨਾਜ ਵੀ ਉੱਨਾ ਰੱਖਣਾ, ਉਹ ਚੀਜ਼ਾਂ ਵੀ ਕਰਨੀਆਂ। ਹੁਣ ਸਾਡੀ ਜਿੰਨੀ ਕੁ ਸੋਚ ਆ ਆਮ ਲੋਕਾਂ ਦੀ, ਅਸੀਂ ਨਹੀਂ ਉਸ ਲੈਵਲ 'ਤੇ ਸੋਚ ਸਕਦੇ ਵੀ ਇਹਦਾ ਕੀ ਤੋੜ ਹੋ ਸਕਦੇ ਆ। ਵੈਸੇ ਤਾਂ ਕੁਦਰਤ ਕੋਲ ਤੋੜ ਇੱਕ ਮਿੰਟ ਦੇ ਵਿੱਚ ਤੁਹਾਨੂੰ ਪਤਾ ਹੜ੍ਹਾਂ ਨਾਲ ਉਹਨੂੰ ਪੂਰਾ ਕਰ ਦਿੰਦੀ ਆ, ਅਤੇ ਸਾਡੀ ਸੋਚ ਵੀ ਨਹੀਂ ਜਾਂਦੀ। ਪਰ ਕਿਤੇ ਨਾ ਕਿਤੇ ਫਿਰ ਵੀ ਇਹ ਗੱਲ ਕਿਤੇ ਰਿਸਰਚ ਸੈਂਟਰਾਂ 'ਚ ਚੱਲ ਰਹੀ ਹੋਵੇ ਜਾਂ ਚੱਲਣੀ ਚਾਹੀਦੀ ਹੋਵੇ ਵੀ ਭਾਈ ਵੀ ਹੁਣ ਅਗਲਾ ਨਾਰਾ ਜਿਹੜਾ ਉਹ ਪਾਣੀ ਬਚਾਉਣ ਦੇ ਮਾਮਲੇ 'ਚ ਆਪਾਂ ਨੂੰ ਆਹ ਚੇਂਜਾਂ ਜਾਂ ਨਵੀਆਂ ਵਰਾਇਟੀਜ਼ ਘੱਟ ਪਾਣੀ ਵਾਲੀਆਂ ਜਾਂ ਹੋਰ ਉਹ ਤਾਂ ਉਹ ਚੱਲ ਰਿਹਾ ਜਾਂ ਚੱਲਣਾ ਚਾਹੀਦਾ, ਜੇ ਚੱਲਣਾ ਚਾਹੀਦਾ ਤਾਂ ਕਿੱਥੇ ਚਾਹੀਦਾ? ਇਹ ਬਹੁਤ ਅੱਛਾ ਕੁਐਸਚਨ ਆ, ਕਿਉਂਕਿ ਜਿੱਥੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਥਰੈਟ ਹੈ ਨਾ ਐਗਰੀਕਲਚਰ ਨੂੰ, ਦੈਟਸ ਦੀ ਵਾਟਰ ਸ਼ੋਰਟੇਜ, ਸੋਇਲ ਪੋਵਰਟੀ, ਸੋਇਲ ਵੀ ਜਿਹੜੀ ਹੈ ਨਾ ਦੇ ਆਰ ਗੈਟਿੰਗ ਮੋਰ ਕੰਟੈਮੀਨੇਟਡ ਵਿਦ ਪੈਸਟੀਸਾਈਡ ਐਂਡ ਆਲ ਦੋਜ਼ ਥਿੰਗਸ। ਸੋ ਵਾਟਰ ਆਲਸੋ ਐਂਡ ਵਾਟਰ ਸੀ ਦੀ ਪ੍ਰੋਬਲਮ ਇਜ਼ ਵੀ ਆਰ ਗਰੋਇੰਗ ਓਨਲੀ ਵਨ ਕਰੋਪ ਏ ਈਅਰ, ਨਾਓ ਵੀ ਆਰ ਗੋਇੰਗ growing two crops ਦੇ ਵਾਸਤੇ ਯੂ ਹੈਵ ਟੂ ਪੰਪ ਮੋਰ ਵਾਟਰ, ਦੈਟਸ ਵਾਈ ਦੀ ਵਾਟਰ ਟੇਬਲ ਇਜ਼ ਗੋਇੰਗ ਡਾਊਨ। ਸੋ ਵੀ ਹੈਵ ਟੂ ਹੈਵ ਸਿਚੁਏਸ਼ਨ ਵੇਅਰ ਦੇਰ ਇਜ਼ ਅ ਬੈਲੈਂਸ ਟੂ ਗਰੋ ਦੈਟ ਮੱਚ ਸੋ ਮੱਚ ਵਾਟਰ ਵਿਚ ਇਜ਼ ਬੀਇੰਗ ਰਿਪਲੈਨਿਸ਼ ਥਰੂ ਇਦਰ ਰੇਨਫੋਲ ਔਰ ਥਰੂ ਪਰਕੂਲੇਸ਼ਨ ਔਰ ਥਰੂ ਸੇਵਿੰਗ from the mess management. The free electricity is the biggest crime in India. Crime, because people pump it unnecessarily, so much wastage, and so that's one thing. But your question is okay, how to solve that problem. That's the biggest issue which is being discussed. I am on one or two committees. What is it? ਅਸੀਂ ਇਹੋ ਹੀ ਕਹਿ ਰਹੇ ਹਾਂ ਕਿ ਤੁਸੀਂ ਇਹ ਜਿਹੜੀ ਹੈਗੀ ਆ ਡਾਈਵਰਸੀਫਾਈ ਕਰੋ, ਇਹ ਨਹੀਂ ਕਿ ਤੁਸੀਂ 3 million ਹੈਕਟਰ ਰਾਈਸ 'ਤੇ ਗਰੋ ਕਰੋ, 3.5 million ਔਨ ਵੀਟ 'ਤੇ ਕਰੋ, ਵਾਈ ਕਾਂਟ ਬੀ ਗਰੋ ਅਦਰ ਕਰੋਪਸ? ਬਟ ਦੀ ਓਨਲੀ ਪ੍ਰੋਬਲਮ ਇਜ਼ ਦੈਟ ਦੇਰ ਇਜ਼ ਮੋਰ ਬੈਨੀਫਿਟ ਫਰੋਮ ਗਰੋਇੰਗ ਦੋਜ਼ ਕਰੋਪਸ, ਦੈਟਸ ਵਾਈ ਦੀ ਫਾਰਮਰਸ ਆਰ ਪਲਾਂਟਿੰਗ ਦੋਜ਼, ਡੂ ਗਿਵ ਦੈਮ ਸਮਥਿੰਗ ਡਿਫਰੈਂਟ। If they don't get the same kind of income, they won't change. But there are alternate crops. India is very short of oils. And we are importing 1200 crore oil seeds from the other countries. Oil, particularly the
canola oil or corn oil or palm oil. So if we can convert that area, rather than growing grains, we should produce oil. Yes. Why don't you plant mustard? Mustard will need 25% less, 50% less water than rice. And why don't you change? And it's going to happen, because if you, otherwise you will convert Punjab into desert. There will be no way you can continue to withdraw the water and it will become a desert. So the only solution is diversify the crops. Already a lot of discussion is going on. I have worked on one or two committees so that we can suggest alternate crops. And that's one thing. So there are other alternate crops as well. You know, you just don't depend upon oilseeds. Pulses. We are importing pulses from other countries. And so grow those rather than try to grow rice on 3 million hectares. Convert about half of that area to other crops. This is what is happening. जी जी बिल्कुल बहुत बढ़िया तरीका जिहड़ी गल कीती है डॉक्टर साहब ने उहदे चों मैनूं जिन्नी समझ आई वी सानूं वी हुण कुछ करना पैणा सानूं क्योंकि जे रिसर्च तों डॉक्टर कुछ सानूं बना के दे दिंदे आ कढ के दे दिंदे आ तां इहदा मतलब इह नहीं है वी उद्दूबा साडी जिम्मेवारी खतम होगी मैनूं पता मैं खुद जिमीदार हाँ पानी बिना नहीं सर सकदा असीं फसलां बिना भी नहीं सर सकदा पर सानूं उहदे बारे जे तुसीं सोचना शुरू कर देंगे ना ਸਾਨੂੰ ਉਹਦੇ ਉਹਦੇ ਰਾਹ ਮਿਲ ਜਾਂਦੇ ਆ ਆਪੇ ਕੁਦਰਤ ਦਾ ਰਾਹ ਦੇਣਾ ਸ਼ੁਰੂ ਕਰ ਦਿੰਦੀ ਆ ਕਿਸੇ ਨਾ ਕਿਸੇ ਰੂਪ 'ਚ ਆਸਟ੍ਰੇਲੀਆ ਦੇ ਵਿੱਚ ਅਸੀਂ ਹੁਣ ਕਿਤੇ ਫਲੱਡ ਵਾਟਰ ਨਹੀਂ ਲੱਗਦਾ ਦੇਖੋ ਕਿਉਂਕਿ ਉਹ ਪਹਿਲਾਂ ਉਹਨਾਂ ਨੂੰ ਉਹਨਾਂ ਨੇ ਕੀਤਾ ਓਵਰਹੈਡ ਸਪ੍ਰਿੰਕਲੇ ਫਿਰ ਅੰਡਰਹੈਡ ਸਪ੍ਰਿੰਕਲੇ ਹੁਣ ਅੱਜ ਕੱਲ੍ਹ ਡ੍ਰਿਪ ਆ ਅਤੇ ਲੋਕ ਮੈਨੂੰ ਖੁਦ ਨੂੰ ਵਹਿਮ ਸੀ ਮੈਂ 4 ਸਾਲ ਪਹਿਲਾਂ ਸੰਤਰੇ ਸੀ ਮੇਰੇ ਉਹਨਾਂ ਦੇ ਡ੍ਰਿਪ ਸਪ੍ਰਿੰਕਲਰ ਸਿਸਟਮ ਸੀ ਮੈਂ ਉਹਨਾਂ 'ਚੋਂ ਜਦੋਂ ਡ੍ਰਿਪ ਨੂੰ ਕੀਤਾ ਮੈਨੂੰ ਕੁਝ ਬੰਦਿਆਂ ਨੇ ਕਿਹਾ ਵੀ ਟ੍ਰੀ ਮਰ ਜਾਣਗੇ ਕਿਉਂਕਿ ਯੂਜ਼ ਟੂ ਆ ਵੱਧ ਪਾਣੀ ਦੇ ਪਰ ਕੁਛ ਨਹੀਂ ਹੋਇਆ ਉਦੋਂ ਵਧੀਆ ਸੈਟਅਪ ਹੋ ਗਿਆ ਮੈਂ ਸੌਖਾ ਹੋ ਗਿਆ ਅਤੇ ਪਾਣੀ ਵੀ ਬਚਣ ਲੱਗ ਗਿਆ ਸੋ ਇਹ ਚੀਜ਼ਾਂ ਤਾਂ ਤੁਹਾਨੂੰ ਕਰਨੀਆਂ ਪੈਣਗੀਆਂ ਜੇ ਸਾਡੇ ਸਾਇੰਟਿਸਟਾਂ ਨੇ ਸਾਨੂੰ ਵਧੀਆ ਚੀਜ਼ਾਂ ਬਣਾ ਕੇ ਦਿੱਤੀਆਂ ਤਾਂ ਹੁਣ ਉਦੋਂ ਅਗਲੇ ਇੰਪਲੀਮੈਂਟ ਉਹਨੂੰ ਕਿਵੇਂ ਬੈਲੈਂਸ ਕਰਨਾ ਦਾਲਾਂ ਦੀ ਬੜੀ ਸ਼ੋਰਟੇਜ ਆ ਹੋਰ ਚੀਜ਼ਾਂ ਦੀ ਬਹੁਤ ਸ਼ੋਰਟੇਜ ਆ ਉਹ ਰਲ ਮਿਲ ਕੇ ਆਪਾਂ ਉਹਨੂੰ ਕਰ ਸਕਦੇ ਹਾਂ ਸੋ ਗੱਲਾਂ ਬਾਤਾਂ ਨਾਲ ਜੀ ਤਾਂ ਨਹੀਂ ਕਰਦਾ ਬਾਈ ਜੀ ਹੋਰ ਸਵਾਲ ਹਾਂਜੀ ਬਾਕੀ ਦੇਖੋ ਜੀ ਹੁਣ ਜਦੋਂ ਭੁੱਖ ਮਰੀ ਤੁਹਾਡੇ ਮੂਹਰੇ ਪਹਿਲੀ ਵੱਡੀ ਪ੍ਰੋਬਲਮ ਹੋਵੇ ਉਦੋਂ ਲੋੜ ਸੀ ਹੁਣ ਲੋੜ ਆਈ ਥਿੰਕ ਹੁਣ ਭੁੱਖ ਮਰੀ ਤਾਂ ਨਹੀਂ ਹੈਗੀ ਪੰਜਾਬ 'ਚ ਜਿਹੜੀ ਚੀਜ਼ ਆ ਡਾਇਵਰਸੀਫਿਕੇਸ਼ਨ ਜੇ ਹੁਣ ਆਪਾਂ ਗੱਲ ਕਰਦੇ ਹਾਂ ਇੱਦਾਂ ਦੀਆਂ ਸ਼ਖਸੀਅਤਾਂ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਮੈਂ 2 ਕਮੇਟੀਜ਼ ਦੇ ਵਿੱਚ ਵੀ ਹਾਂ ਡਾਇਵਰਸੀਫਿਕੇਸ਼ਨ ਕਰ ਲੈਣੀ ਚਾਹੀਦੀ ਆ ਕੋਈ ਆਇਲ ਪ੍ਰੋਡਿਊਸਿੰਗ ਕਰੋਪਸ ਲਾ ਲਓ ਜਿਹਨਾਂ ਦੇ ਪਾਣੀ ਘੱਟ ਲੱਗਦਾ ਠੀਕ ਹੈ ਇੱਦਾਂ ਦੀਆਂ ਚੀਜ਼ਾਂ ਕੀਤੀਆਂ ਜਾ ਸਕਦੀਆਂ ਨੇ ਪਰ ਇਹਦੇ ਵਿੱਚ ਇਕੱਲੀਆਂ ਸਰਕਾਰਾਂ ਨਹੀਂ ਸਾਨੂੰ ਵੀ ਵੱਡੇ ਕਿਸਾਨ ਨੇ ਜਿਹੜੇ ਉਹਨਾਂ ਨੂੰ ਪਹਿਲ ਕਰਨੀ ਪੈਣੀ ਹੈ ਠੀਕ ਹੈ ਸਭ ਤੋਂ ਜ਼ਿਆਦਾ ਪਹਿਲਾਂ ਫਾਰਮਰਸ ਨੂੰ ਐਜੂਕੇਸ਼ਨ ਦੇਣੀ ਪਈ ਐਜੂਕੇਸ਼ਨ ਦੇਣੀ ਪਈ ਤੇ ਤਾਂ ਕਿ ਦੇ ਰਿਅਲਾਈਜ਼ ਦੀ ਵੈਲਿਊ ਕਿ ਪਾਣੀ ਤੇ ਬਗੈਰ ਪੰਜਾਬ ਨਹੀਂ ਸਰਵਾਈਵ ਕਰ ਸਕੇਗਾ ਇਸ ਕਰਕੇ ਤੁਸੀਂ ਪਾਣੀ ਨੂੰ ਜੁਡੀਸ਼ੀਅਸਲੀ ਯੂਜ਼ ਕਰੋ ਔਰ ਦੇਰ ਆਰ ਟੈਕਨੋਲੋਜੀਜ਼ ਟੂ ਸੇਵ ਦੀ ਵਾਟਰ ਲਾਈਕ ਯੂ ਮੈਂਸ਼ਨ ਡ੍ਰਿਪ ਸਿਸਟਮ ਇਨ ਯੂ ਐਸ ਏ ਆਲ ਦੀਸ ਔਰਚਰਡਸ ਆਲ ਦੀਸ ਕਰੋਪਸ ਐਵਰੀਥਿੰਗ ਇਜ਼ ਵਿਦ ਡ੍ਰਿਪ ਹਾਂਜੀ ਬਿਲਕੁਲ ਡ੍ਰਿਪ ਦੇ ਨਾਲ ਇੱਥੇ ਵੀ ਪਾਣੀ ਦੀ ਵੱਡੀ ਪ੍ਰੋਬਲਮ ਬਿਲਕੁਲ ਹਾਂਜੀ ਯੂ ਕੈਨ ਸੇਵ ਆਲਮੋਸਟ 70% ਪਾਣੀ ਬਚਣ ਦਾ ਅਗਰ ਤੁਸੀਂ ਡ੍ਰਿਪ ਯੂਜ ਕਰੋ ਨਾ ਕਿ ਫਲੱਡ ਇਰੀਗੇਸ਼ਨ ਉਹਦੇ ਨਾਲ ਤੇ ਯੂ ਨੋ ਯੂ ਆਰ ਆਲਸੋ ਸਪੋਇਲਿੰਗ ਨਾਟ ਯੂਅਰ ਵਾਟਰ ਰਿਸੋਰਸਿਸ ਬਟ ਆਲਸੋ ਸਮਟਾਈਮਸ ਯੂ ਗੈਟ ਵਾਟਰ ਲੋਗਿੰਗ ਸੋ ਮੱਚ ਐਕਸੈਸ ਵਾਟਰ ਸੋ ਵਾਟਰ ਯੂਜ ਸ਼ੁਡ ਬੀ ਵੈਰੀ ਜੁਡੀਸ਼ੀਅਸ ਆਈ ਥਿੰਕ ਇਜ਼ਰਾਈਲ ਗੇਵ ਅਸ ਦਿਸ ਟੈਕਨੋਲੋਜੀ ਆਫ ਡ੍ਰਿਪ ਸਿਸਟਮ ਇਟਸ ਗੋਇੰਗ ਐਵਰੀਵੇਅਰ ਐਂਡ ਇਨ ਇੰਡੀਆ ਦੇ ਹੈਵ ਟੂ ਸਟਾਰਟ ਵਿਦ ਦ ਲਾਰਜਰ ਫਾਰਮਰਸ ਤਾਂ ਹੀ ਚੱਲੇਗਾ ਛੋਟੇ ਫਾਰਮਰਸ ਸਿੱਖ ਜਾਣਗੇ ਜਿਹਦੇ 2-4 ਏਕੜ ਆ ਉਹ ਕਹੇਗਾ ਡ੍ਰਿਪ ਵਾਟ ਇਜ਼ ਦੈਟ ਇੱਥੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਦੱਸਣਾ ਚਾਹਾਂਗਾ ਮੇਰਾ ਐਕਸਪੀਰੀਅੰਸ ਦੋਨੇ ਪਾਸੇ ਇਸ ਚੀਜ਼ 'ਚ ਕਈ ਵਾਰੀ ਦਰਸ਼ਕ ਕਹਿ ਦਿੰਦੇ ਆ ਵੀ ਤੁਸੀਂ ਕੰਪੇਅਰ ਕਰਕੇ ਕਿਸੇ ਨੂੰ ਛੋਟਾ ਦਿਖਾਉਣਾ ਕਿਸੇ ਨੂੰ ਵੱਡਾ ਦਿਖਾਉਣਾ ਤੁਸੀਂ ਇੰਡੀਆ ਤੋਂ ਜੰਮੇ ਜਾਏ ਹੋ ਤੁਸੀਂ ਉਹਨੂੰ ਇੰਡੀਆ ਨੂੰ ਮਾੜਾ ਕਹਿਣਾ ਸਾਡਾ ਕੰਪੇਅਰ ਕਰਨ ਦਾ ਮਕਸਦ ਇਹ ਨਹੀਂ ਹੁੰਦਾ ਸਾਡਾ ਮਕਸਦ ਇਹ ਹੁੰਦਾ ਵੀ ਜਿੱਥੋਂ ਚੰਗੀ ਚੀਜ਼ ਮਿਲਦੀ ਹੈ ਜੇ ਸਾਡੇ ਉੱਥੇ ਮਾੜੀ ਹੋ ਜਾਂਦੀ ਹੈ ਤਾਂ ਅਸੀਂ ਉਹਨੂੰ ਕਿਉਂ ਨਹੀਂ ਬਦਲਦੇ ਅਸੀਂ ਚਿੰਤਾ ਤਾਂ ਉੱਥੋਂ ਲਈ ਤਾਂ ਅਸੀਂ ਕਹਿੰਦੇ ਹਾਂ ਅਸੀਂ ਹੁਣ ਇੱਥੇ ਡ੍ਰਿਪ ਸਪ੍ਰਿੰਕਲਰ ਸਭ ਕੁਛ ਲਈ ਗੌਰਮੈਂਟ ਸਬਸਿਡੀ ਕਰਦੀ ਹੈ ਇੰਡੀਆ 'ਚ ਵੀ ਕਰਦੀ ਹੈ ਅੱਜ ਤੋਂ 15 ਸਾਲ ਪਹਿਲਾਂ ਤੋਂ ਕਰ ਰਹੀ ਹੈ ਜੀ ਲੇਡੀਜ਼ ਨਾਲ 80% ਸਬਸਿਡੀ ਸੀ ਪਰ ਅਫਸੋਸ ਇਸ ਗੱਲ ਦਾ ਮੱਛੀ ਫਾਰਮ ਦਾ ਪੱਟਿਆ ਜਾਂਦਾ ਅੰਗੂਰ ਲਾਏ ਜਾਂਦੇ ਆ
ਸਬਸਿਡੀ ਲੈ ਕੇ ਇਹਦਾ ਡ੍ਰਿਪ ਦਾ ਵੀ ਲਾਇਆ ਜਾਂਦਾ, ਟੈਂਕ ਬਣਾਏ ਜਾਂਦੇ ਆ, ਪਰ ਉਹਨੂੰ ਸਿਰਫ ਇੱਕ ਕਹਿੰਦੇ ਆ ਜਿਹੜੇ ਪ੍ਰੋਜੈਕਟ ਲੈ ਕੇ ਆਉਂਦੇ, ਉਹ ਵੀ ਕਹਿੰਦੇ ਬਸ ਤੁਹਾਨੂੰ ਕਰੀ ਦਿਖਾਉਣਾ ਜਾਂ ਪਊਗਾ, ਚਲੋ ਦਿਖਾਓ ਤੇ ਗੱਲ ਨਿਬੇੜੋ। ਤੇ ਉਹਨੂੰ ਇਹ ਨਹੀਂ ਦਿੰਦੇ ਵੀ ਤੁਸੀਂ ਲੌਂਗ ਟਰਮ, ਜਿਹਨੂੰ ਕਹਿੰਦੇ ਵੀ ਉਹਦੇ ਅੰਡੇ ਨਹੀਂ ਖਾਂਦੇ, ਉਹਨੂੰ ਮੁਰਗੀ ਨੂੰ ਖਾ ਕੇ ਸਬਸਿਡੀ ਨੂੰ ਉਹਨੂੰ ਖਤਮ ਕਰ ਦਿੰਦੇ ਆ। ਸੋ ਕਿਸੇ ਨੂੰ ਨਿੰਦਣਾ ਭੰਡਣਾ ਸਾਡਾ ਫਰਕ ਇੱਥੇ ਮਕਸਦ ਨਹੀਂ ਹੈ, ਸਾਡਾ ਤਾਂ ਮਕਸਦ ਆ ਵੀ ਜਾਗ ਲਓ, ਜਿੰਨੀ ਛੇਤੀ ਜਾਗ ਲਓਗੇ ਉਨੀ ਛੇਤੀ ਆਪਦੇ ਬੱਚਿਆਂ ਲਈ ਕੁਛ ਚੱਜ ਦਾ ਛੱਡ ਜਾਓਗੇ। ਹਾਂਜੀ ਹਾਂਜੀ ਡਾਕਟਰ ਸਾਹਿਬ, ਹੁਣ ਆਪਾਂ ਗੱਲ ਨੂੰ ਸਮੇਟਦੇ ਹਾਂ। ਹੁਣ ਮੇਰਾ ਆਖਰੀ ਸਵਾਲ ਤੁਹਾਡੇ ਬਾਰੇ ਪੜ੍ਹ ਰਿਹਾ ਸੀਗਾ, ਤੁਸੀਂ 3 ਕਿਤਾਬਾਂ ਲਿਖੀਆਂ ਅਤੇ 6 ਜਾਂ 7 ਤੁਸੀਂ ਉਹਨਾਂ ਦੇ ਐਡੀਟਰ ਰਹੇ ਹੋ। ਕਈ ਵਾਰੀ ਆਪਣੇ ਸਟੂਡੈਂਟ ਨੇ, ਮੇਰਾ ਤਾਂ ਪਿੰਡਾਂ ਵਾਲੇ ਸਟੂਡੈਂਟ ਨਾਲ ਵਾਹ ਪੈਂਦਾ, ਮੈਂ ਆਪ ਪਿੰਡਾਂ 'ਚੋਂ ਆਇਆ, ਬਹੁਤ ਕੈਪੇਬਲ ਬੱਚੇ ਨੇ ਜੀ ਜਿਹੜੇ ਅਕਸਰ ਹੀ ਮੈਨੂੰ ਜਾਂ ਬਾਈ ਜੀ ਨੂੰ ਕਾਲ ਕਰਦੇ ਆ ਵੀ ਅਸੀਂ ਇੱਦੋਂ ਅੱਗੇ ਕੀ ਕਰੀਏ। ਮੇਰੇ ਇਹੀ ਕਹਿਣਾ ਹੁੰਦਾ ਵੀ ਜਿਹੜੀ ਪੜ੍ਹਾਈ ਕਰਨੀ ਉਹ ਸ਼ੌਕ ਦੀ ਕਰੋ ਅਤੇ ਇਹਦੇ ਵਿੱਚ ਨੌਕਰੀ ਪੈਦਾ ਕਰਨ ਲਈ ਆਪਣੇ ਆਪ ਨੂੰ ਕਾਬਿਲ ਬਣਾਓ। ਉਹ ਜਿਹੜੀਆਂ ਬੁੱਕਸ ਸੀਗੀਆਂ ਤੁਹਾਡੀਆਂ ਉਹ ਕਿਸ ਫੀਲਡ 'ਤੇ ਸੀਗੀਆਂ ਅਤੇ ਜਿਹੜੀਆਂ ਐਡਿਟ ਕੀਤੀਆਂ, ਥੋੜ੍ਹੀ ਜਿਹੀ ਜਾਣਕਾਰੀ ਉਸ ਚੀਜ਼ ਦੀ ਸਾਨੂੰ ਦੇ ਦਿਓ। ਹਾਂਜੀ, ਜਿਹੜੀਆਂ ਮੇਰੀਆਂ 2 ਕਿਤਾਬਾਂ ਤਾਂ ਹੈਗੀਆਂ ਜਨੈਟਿਕਸ 'ਤੇ। ਹਾਂਜੀ, ਜਦੋਂ ਮੈਂ ਆਪਣੇ ਟੋਮੈਟੋ ਜਨੈਟਿਕਸ 'ਤੇ ਕੰਮ ਕਰ ਰਿਹਾ ਸੀ ਉਦੋਂ ਮੈਂ ਲਿਖਣੀ ਸ਼ੁਰੂ ਕਿਤਾਬ ਕੀਤੀ ਸੀ। ਉਹ ਫਿਰ ਸਾਰੀ ਯੂਨੀਵਰਸਿਟੀਆਂ ਦੇ ਵਿੱਚ ਲਾਗੂ ਹੋ ਗਈ ਸੀ। ਉਹ ਤਾਂ 1973 ਦੇ ਵਿੱਚ ਮੈਂ ਲਿਖੀ ਸੀ ਅਤੇ ਉਹ ਤੋਂ ਬਾਅਦ ਫਿਰ ਇੱਕ ਮੈਂ ਕਿਤਾਬ ਲਿਖੀ ਸੀਗੀ ਜਿਹੜੇ ਇਨਸੈਕਟ ਹੈਗੇ ਆ ਨਾ, ਉਹ ਬਹੁਤ ਫਸਲਾਂ 'ਤੇ ਬਹੁਤ ਨੁਕਸਾਨ ਕਰਦੇ ਆ। ਹੁਣ ਵੀ ਤੁਸੀਂ ਹੋਣਾ ਅਤੇ ਆ ਜਿਹੜੇ ਕੋਟਨ 'ਤੇ ਇੰਨੇ ਲੱਗਦੇ ਆ ਬਿਮਾਰੀ ਕੀੜੇ ਮਕੌੜੇ, ਅਤੇ ਉਹਨਾਂ 'ਤੇ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਇੱਕ ਕਿਤਾਬ ਮੈਂ ਹੋਰ ਲਿਖੀ ਸੀ। ਉਸ ਤੋਂ ਬਾਅਦ 2-3 ਹੋਰ ਟੈਕਨੀਕਲ ਹੈਗੀਆਂ, ਫਿਰ ਜਿਹੜੀਆਂ ਐਡਿਟ ਕੀਤੀਆਂ ਉਹਨਾਂ 6-7 ਉਹ ਹੈਗੀਆਂ। ਸੋ ਉਹ ਵੀ ਆਪਣੇ ਸਬਜੈਕਟ ਦੇ ਸਮਝ ਲਓ, ਜਾਂ ਰਾਈਸ 'ਤੇ ਵੀ ਹੈ, ਜਾਂ ਮੋਸਟਲੀ ਕੰਟਰੋਲ ਆਫ ਡਿਜ਼ੀਜ਼ ਔਰ ਇਨਸੈਕਟਸ, ਕਿਉਂਕਿ ਉਹਨਾਂ 'ਤੇ ਬਹੁਤ ਇੱਕ ਹੈਗਾ ਗ੍ਰੇਨ ਕੁਆਲਿਟੀ, ਕਿਉਂਕਿ ਰਾਈਸ ਜਿਹੜਾ ਨਾ ਪੀਪਲ ਵੈਨ ਦੇ ਬਾਈ ਦੀ ਰਾਈਸ ਫਰੋਮ ਮਾਰਕੀਟ ਦੇ ਵਾਂਟ ਟੂ ਲੁੱਕ ਐਟ ਇਟ, ਹਾਊ ਗੁੱਡ ਇਟ ਇਜ਼, ਹਾਊ ਟੇਸਟੀ ਇਟ ਇਜ਼, ਬਾਸਮਤੀ ਹੈ ਜਾਂ ਨਹੀਂ, ਦੈਟ ਕੁਆਲਿਟੀ ਇਜ਼ ਵੈਰੀ ਇੰਪੋਰਟੈਂਟ। ਇਹ ਨਹੀਂ ਕਿ ਤੁਸੀਂ ਪੈਦਾਵਾਰ ਇਹ ਵਧਾਈ ਜਾਓ, ਲੇਕਿਨ ਇਟ ਸ਼ੁੱਡ ਬੀ ਆਲਸੋ ਮੋਰ ਨਿਊਟ੍ਰੀਸ਼ੀਅਸ। ਸੋ ਉਹ 'ਤੇ ਵੀ ਮੈਂ ਕਿਤਾਬ ਲਿਖੀ ਆ। ਸੋ ਉਹ 'ਤੇ ਕੰਮ ਵੀ ਮੇਰਾ ਕਾਫੀ ਜ਼ਿਆਦਾ ਸੀ ਕਿ ਐਸੀਆਂ ਕਿਸਮਾਂ ਰਾਈਸ ਦੀਆਂ ਕੱਢਣੀਆਂ ਜਿਹਦੀ ਜਿਹੜੀ ਕਿ ਜਿਹੜੀ ਟੇਸਟ ਵਗੈਰਾ ਨਾ ਉਹ ਬਹੁਤ ਅੱਛਾ ਹੋਵੇ। ਸੋ ਇਸ ਤਰ੍ਹਾਂ ਦੀਆਂ ਹਨ। ਔਰ ਬਾਕੀ ਜਿਹੜੀਆਂ ਕਿਤਾਬਾਂ ਲਿਖਣ ਤੋਂ ਇਲਾਵਾ ਇੱਕ ਪੇਪਰਸ ਹੁੰਦੇ ਆ 5-7 ਸਫ਼ਿਆਂ ਦੇ, 300 ਮੈਂ ਉਹ ਲਿਖਿਆ, ਬਹੁਤ ਮਿਹਨਤ ਰੱਖਦੇ ਹੋ, 300 ਜਰਨਲਸ ਦੈਟਸ ਅ ਬਿਗ ਥਿੰਗ। ਪੀਐਚਡੀ ਕਰਨ ਵਾਲੇ ਵੀ ਮੈਨੂੰ ਲੱਗਦਾ 10 ਪਰਚਿਆਂ ਨਾਲ ਹੀ ਕਰਦੇ। ਹਾਂਜੀ ਡਾਕਟਰ ਸਾਹਿਬ, ਜਾਂਦੇ ਜਾਂਦੇ ਸਾਡਾ ਆਖਰੀ ਸਵਾਲ, ਅੱਜ ਕੱਲ੍ਹ ਫਿਰ ਤੁਹਾਡਾ ਜਿਹੜਾ ਸਮਾਂ ਜ਼ਿਆਦਾ ਤੁਹਾਡਾ ਅਤੇ ਆਂਟੀ ਜੀ ਦਾ, ਉਹ ਕਿੱਦਾਂ ਨਿਕਲਦਾ? ਵੀ ਹੈਵ ਏ ਸੋਰਟ ਆਫ ਸੈੱਟ ਟਾਈਮ ਟੇਬਲ, ਯੂ ਨੋ, ਸਵੇਰ ਨੂੰ ਮੈਂ ਸੈਰ ਕਰ ਰਿਹਾ ਹੁੰਦਾ, ਸ਼ੀ ਡਜ਼ ਸਮ, ਸ਼ੀ ਗੈਟਸ ਅਪ ਲਿਟਲ ਲੇਟ, ਐਂਡ ਦੈਨ ਵੀ ਹੈਵ ਅ ਗੁੱਡ ਸਿਸਟਮ, ਵੀ ਪ੍ਰੀਪੇਅਰ ਦੀ ਬ੍ਰੇਕਫਾਸਟ ਟੁਗੈਦਰ, ਵੈਰੀ ਸਿੰਪਲ ਬ੍ਰੇਕਫਾਸਟ, ਐਂਡ ਆਫਟਰ ਬ੍ਰੇਕਫਾਸਟ ਸ਼ੀ ਵਰਕਸ ਔਨ ਹਰ ਕੰਪਿਊਟਰ, ਆਈ ਗੋ ਟੂ ਮਾਈ ਕੰਪਿਊਟਰ, ਚੈੱਕ ਦੀ ਈਮੇਲਸ, ਰਿਸਪੋਂਡ ਦੋਸ, ਯੂ ਨੋ, ਐਂਡ ਦੈਨ ਵੀ ਆਫ ਕੋਰਸ ਕਾਲ ਐਂਡ ਟਾਕ ਵਿਦ ਅਵਰ ਗ੍ਰੈਂਡ ਚਿਲਡਰਨ, ਚਿਲਡਰਨ ਆਰ ਬਿਜ਼ੀ, ਗ੍ਰੈਂਡ ਚਿਲਡਰਨ ਵੀ ਕਹਿੰਦੇ, ਐਂਡ ਦੈਨ ਵੀ ਹੈਵ ਲੋਟ ਆਫ ਫਰੈਂਡਸ, ਵਿਚ ਵਾਜ ਦੀ ਮੂਵਮੈਂਟ ਵਾਜ ਰਿਸਟ੍ਰਿਕਟਿਡ, ਸੋ ਵੀ ਕੁਡ ਨੋਟ ਵਿਜ਼ਿਟ ਫਾਰ 2-3 ਈਅਰਸ, ਨਾਓ ਇਟਸ ਐਵਰੀਥਿੰਗ ਹੈਜ਼ ਬਿਕਮ ਵਰਚੁਅਲ, ਦੈਟਸ ਅ ਨਿਊ ਟੈਕਨੋਲੋਜੀ। ਐਨੀਵੇ, ਸੋ ਵੀ ਹੈਵ ਲੋਟ ਆਫ ਫਨ ਇਨ ਦੀ ਬੈਕਗਰਾਊਂਡ, ਆਈ ਗਰੋ ਲੋਟ ਆਫ ਵੈਜੀਟੇਬਲ ਫਰੂਟਸ, ਐਂਡ ਦੈਟਸ ਮਾਈ ਹੋਬੀ, ਬਿਕੋਜ਼ ਈਵਨ ਵੈਨ ਮੈਂ ਗਰੋ ਕਰ ਰਿਹਾ ਸੀਗਾ ਨਾ, ਵੈਨ ਆਈ ਵਾਜ਼ ਗਰੋਇੰਗ ਅਪ ਔਨ ਦੀ ਫਾਰਮ, ਉਦੋਂ ਵੀ ਮੈਨੂੰ ਬਹੁਤ ਸ਼ੌਕ ਹੁੰਦਾ ਸੀ ਜੀ ਸਾਰੇ ਕੰਮ ਕਰਨ ਦਾ। ਸਾਡੇ ਇੱਕ ਮੇਰੇ ਮਾਮਿਆਂ ਦੇ ਖੂਹ 'ਤੇ ਇੱਕ ਅੰਬ ਹੁੰਦਾ ਸੀ ਦਰਖਤ, ਉੱਥੇ ਚੜ੍ਹਨਾ, ਉੱਥੇ ਫਰੂਟ ਤੋੜਨੇ, ਉਹਦਾ ਦਾ ਜਿਹੜਾ ਸ਼ੌਕ ਆ ਨਾ, ਦੈਟ ਹੈ ਸਟਿਲ ਸਟੇਟ ਵਿਦ ਮੀ। ਸੋ ਆਈ ਥਿੰਕ ਯੂ ਨੋ, ਡੂ ਕੀਪ ਟੱਚ ਵਿਦ ਯੂਅਰ ਫਰੈਂਡਸ, ਐਂਡ ਸਾਇੰਟੀਫਿਕਲੀ ਆਈ ਐਮ ਕੀਪਿੰਗ
ਕੀਪਿੰਗ ਇਨ ਟੱਚ ਸਾਦਾ ਜੀਵਨ ਉੱਚਾ ਹੁਣ ਇੱਕ ਸਵਾਲ ਹੋਰ ਨਿਕਲਿਆ ਜੀ ਮੈਂ ਮਾਫੀ ਚਾਹੁੰਦਾ ਇਹ ਦਰਸ਼ਕਾਂ ਲਈ ਬੜਾ ਜ਼ਰੂਰੀ ਹੈ ਅਸੀਂ ਤਾਂ ਦੇਖ ਲਿਆ ਕੋਈ ਨੌਕਰ ਨੁਕਰ ਤਾਂ ਨਹੀਂ ਰੱਖਿਆ ਹੋਇਆ ਜੀ ਇੱਥੇ ਰੋਟੀ ਪਕਾਉਣ ਨੂੰ ਦਰਸ਼ਕਾਂ ਨੂੰ ਆਪਾਂ ਦੱਸਣਾ ਮੈਂ ਇਹ ਚਾਹੁੰਦਾ ਵੀ ਇੱਕ ਇਨਸਾਨ ਜਿਹਦੇ ਕੋਲ 16-17 PhD ਦੀ ਡਿਗਰੀ ਹੈ ਕੋਈ ਪੈਸੇ ਦੀ ਘਾਟ ਨਹੀਂ ਆਂਟੀ ਜੀ ਆਪਾਂ ਆਏ ਇੱਥੇ ਖਾਣਾ ਸਾਰਾ ਸਾਨੂੰ ਉਹਨਾਂ ਨੇ ਆਪ ਪਰੋਸਿਆ ਤੇ ਹੁਣ ਇਹ ਦੱਸ ਕੇ ਹਟੇ ਨੇ ਵੀ ਅਸੀਂ ਦੋਨੇ ਜਾਣੇ ਰਲ ਕੇ ਖਾਣਾ ਬਣਾਉਂਦੇ ਵੀ ਉਮਰ 87 ਸਾਲ ਦੇ ਕਰੀਬ ਹੈ ਜੇ ਮੈਂ ਗਲਤ ਨਾ ਹੋਵਾਂ ਜੀ ਪਿੱਛੇ ਆਪਾਂ ਦੇਖ ਲਿਆ ਵੈਜੀ ਗਾਰਡਨ ਵੀ ਹੈ ਉਹਦੇ ਵੀ ਆਪਾਂ ਸ਼ਾਰਟ ਦਿਖਾਵਾਂਗੇ ਦਰਸ਼ਕਾਂ ਨੂੰ ਪਰ ਦੱਸਣਾ ਇਹ ਚਾਹੁੰਦਾ ਦਰਸ਼ਕਾਂ ਨੂੰ ਇਹ ਚੈਨਲ ਆ ਪੇਂਡੂ ਆਸਟ੍ਰੇਲੀਆ ਸਾਡੇ ਪਿੰਡਾਂ ਵਾਲਿਆਂ ਦੇ ਹੱਥ ਨੇ ਨਾ ਜਿਹਨਾਂ ਨੂੰ ਆਪਾਂ ਅੱਟਣ ਕਹਿੰਦੇ ਹੁੰਦੇ ਹਾਂ ਚਾਹੇ ਤੁਸੀਂ ਡਿਗਰੀਆਂ ਕਰ ਲਓ ਜਾਂ ਕੁਛ ਵੀ ਕਰ ਲਓ ਇਹ ਜਾਣੇ ਨਹੀਂ ਚਾਹੀਦੇ ਸਰੀਰ ਵੀ ਫਿੱਟ ਤੇ ਮੈਨੂੰ ਤਾਂ ਦਿਲ ਬਾਗੋ ਬਾਗ ਹੋ ਗਿਆ ਬਰਾੜ ਸਾਹਿਬ ਜਦੋਂ ਮੈਂ ਡਾਕਟਰ ਸਾਹਿਬ ਦੀ ਸਿਹਤ ਦੇਖੀ ਤੇ ਜਿੰਨੇ ਚੰਗੇ ਤਰੀਕੇ ਦੇ ਨਾਲ ਆਪਾਂ ਚਾਹ ਪੀਣ ਲੱਗੇ ਤੇ ਡਾਕਟਰ ਸਾਹਿਬ ਆਪਣੀ ਸੇਵਾ ਕਰਨ ਲੱਗੇ ਹੋਏ ਸੀ ਠੀਕ ਹੈ ਹੁਣ ਮੈਂ ਤੁਹਾਨੂੰ ਦੱਸ ਦੇਣਾ ਇਹ ਚਾਹੁੰਦਾ ਦਰਸ਼ਕਾਂ ਨੂੰ ਵੀ ਹੱਥੀਂ ਕੰਮ ਕਰਨ ਨਾਲ ਇਹ ਕਿਤੇ ਨਹੀਂ ਲਿਖਿਆ ਹੋਇਆ ਵੀ ਤੁਸੀਂ ਪੜ੍ਹਾਈਆਂ ਨਹੀਂ ਕਰ ਸਕਦੇ ਤੇ ਪੱਠੇ ਵੱਢਣ ਜਾਂਦੇ ਹੋ ਤੁਸੀਂ ਇੰਜੀਨੀਅਰਿੰਗ ਵੀ ਕਰ ਸਕਦੇ ਹੋ ਤੁਸੀਂ ਬੈਚਲਰ ਆਫ ਸਾਇੰਸ ਇਨ ਐਗਰੀਕਲਚਰ ਵੀ ਕਰ ਸਕਦੇ ਸਾਰੀ ਹੋ ਸਕਦੇ ਕਰ ਹੀ ਹੋ ਸਕਦਾ ਸੀ ਠੀਕ ਹੈ ਮੈਨੂੰ ਅੱਜ ਵੀ ਯਾਦ ਆ ਗਿਆ ਜੀ ਮੈਂ ਵੀ ਪੱਠੇ ਵੱਢਦਾ ਰਿਹਾ ਪਿੰਡ ਸਭ ਨੂੰ ਪਤਾ ਪਿੰਡਾਂ 'ਚੋਂ ਹੀ ਆਏ ਹੋਏ ਆ ਇਹ ਠੀਕ ਆ ਚੰਗੇ ਸਕੂਲਾਂ 'ਚ ਪੜ੍ਹੋ ਪਰ ਹੱਥੀਂ ਕੰਮ ਕਰਨਾ ਬਹੁਤ ਜ਼ਰੂਰੀ ਆ ਡਾਕਟਰ ਸਾਹਿਬ ਦੀ ਸਿਹਤ ਅਤੇ ਇਹਨਾਂ ਦਾ ਸੁਭਾਅ ਮਤਲਬ ਜ਼ਿੰਦਗੀ ਦੇ ਵਿੱਚ ਅੱਜ ਤੱਕ ਇਹ ਕੋਈ ਅੱਤ ਕਥਨੀ ਨਹੀਂ ਬਰਾੜ ਸਾਹਿਬ ਇੱਦਾਂ ਦੀ ਸ਼ਖਸੀਅਤ ਨਾਲ ਮੈਂ ਨਹੀਂ ਕਦੇ ਜ਼ਿੰਦਗੀ 'ਚ ਮਿਲਿਆ ਇੰਨੀ ਬਹੁਤ ਪੱਕੀ ਸ਼ਖਸੀਅਤ ਨਾਲ ਸਾਦਾ ਜੀਵਨ ਉੱਚ ਵਿਚਾਰ ਵਾਲੀ ਕਿਹੜੀ ਗੱਲ ਹੈ ਇੱਥੇ ਪੂਰੀ ਢੁਕਦੀ ਆ ਹਾਂਜੀ ਤੇ ਡਾਕਟਰ ਸਾਹਿਬ ਨੇ ਆਪਾਂ ਤਾਂ ਚਲੋ ਅੱਜ ਇੰਨਾ ਭਾਗਿਆਂ ਵਾਲੇ ਸੀ ਤੇ ਇੱਕ ਸਦਾ ਲਈ ਸਾਡੇ ਕੋਲ ਇੱਕ ਜਿਹੜਾ ਗਹਿਣਾ ਬਣ ਯਾਦ ਬਣ ਗਈ ਯਾਦ ਬਣ ਗਈ ਇਹ ਇਹਦਾ ਕੋਈ ਮੁੱਲ ਨਹੀਂ ਜੀ ਅਸੀਂ ਤੁਹਾਨੂੰ ਇਹਦਾ ਮੁੱਲ ਕੀਮਤ ਨਹੀਂ ਅਸੀਂ ਕਿਤੇ ਵੀ ਦੇ ਸਕਦੇ ਇੰਨਾ ਕਿ ਮੈਨੂੰ ਨਹੀਂ ਲੱਗਦਾ ਸਾਡੇ ਦਰਸ਼ਕ ਵੀ ਦੇ ਪਾਉਣਗੇ ਮੈਨੂੰ ਪਤਾ ਜਿਹੜੇ ਸਾਡੇ ਦਰਸ਼ਕ ਇਹੋ ਜਿਹੇ ਆ ਜੁੜੇ ਹੋਏ ਆ ਉਹਨਾਂ ਦੇ ਕਮੈਂਟ ਦੱਸਣਗੇ ਤੁਹਾਨੂੰ ਕਿੱਦਾਂ ਪਿਆਰ ਕਰਨਗੇ ਇਹਨਾਂ ਇੰਟਰਵਿਊਜ਼ ਨੂੰ ਤੇ ਇਹਨਾਂ ਸਾਰੀਆਂ ਲੜੀ ਨੂੰ ਸੋ ਪਰਮਾਤਮਾ ਨੇ ਚਾਹਿਆ ਵਾਹਿਗੁਰੂ ਨੇ ਚਾਹਿਆ ਤੇ ਮੈਨੂੰ ਇੱਕ ਚੀਜ਼ ਹੋਰ ਮੈਂ ਜਾਂਦੇ ਜਾਂਦੇ ਕਹਿਣਾ ਚਾਹੁੰਦਾ ਜਦੋਂ ਥੋੜਾ ਜਿਹਾ ਸਾਇੰਟਿਸਟ ਸ਼ਬਦ ਜੁੜ ਜਾਂਦਾ ਨਾ ਸਾਡੇ ਨਾਲ ਤੇ ਉਦੋਂ ਸਾਡੇ ਲੋਕਾਂ ਦਾ ਪਹਿਲਾ ਕੰਮ ਕੀ ਹੁੰਦਾ ਨਾ ਰੱਬ ਨੂੰ ਜੱਬ ਕਹਿਣਾ ਹੁੰਦਾ ਤੇ ਡਾਕਟਰ ਸਾਹਿਬ ਨੇ ਜਦੋਂ ਵਾਹਿਗੁਰੂ ਦੀ ਰਜਾ ਬੋਲਿਆ ਨਾ ਤੇ ਮੇਰੀ ਰੂਹ ਸਾਰ ਸਾਰ ਹੋ ਗਈ ਵੀ ਯਾਰ ਸਾਇੰਟਿਸਟ ਹੋਣਾ ਜਾਂ ਰੱਬ ਨੂੰ ਜੱਬ ਕਹਿਣਾ ਇਹ ਜ਼ਰੂਰੀ ਨਹੀਂ ਹੈ ਸੋ ਤੁਸੀਂ ਦੇਖੋ ਸਾਰੀਆਂ ਹੀ ਵਰਾਇਟੀਆਂ ਲੈ ਕੇ ਵੀ ਉਹ ਇੱਕ ਸਾਇੰਟਿਸਟ ਵੀ ਆ ਉਹ ਅਕਾਲ ਪੁਰਖ 'ਚ ਵੀ ਵਿਸ਼ਵਾਸ ਰੱਖ ਰਿਹਾ ਅਤੇ ਉਹਦਾ ਜੀਵਨ ਵੀ ਵਧੀਆ ਜਾ ਰਿਹਾ ਅਤੇ ਬਹੁਤ ਸੋਹਣੇ ਸੁਨੇਹੇ ਉਹਨਾਂ ਨੇ ਦਿੱਤੇ ਆ ਅਤੇ ਜੇ ਕੋਸ਼ਿਸ਼ ਕਰਾਂਗੇ ਜਦੋਂ ਕਿਤੇ ਸਬੱਬ ਹੋਰ ਬਣੇ ਤਾਂ ਉਹਨਾਂ ਨਾਲ ਬੈਠਣ ਦਾ ਉਹ ਵੀ ਦਰਸ਼ਕਾਂ ਤੱਕ ਪਹੁੰਚਾਵਾਂਗੇ ਸੋ ਬਹੁਤ ਮਿਹਰਬਾਨੀ ਇਜਾਜ਼ਤ ਲੱਗੀ ਆਪਾਂ ਸਤਿ ਸ਼੍ਰੀ ਅਕਾਲ ਜੀ ਕੋਈ ਸੁਨੇਹਾ ਦੇਣਾ ਤਾਂ ਜ਼ਰੂਰ ਸਾਡੇ ਦੇਖੋ ਜੀ ਸਭ ਤੋਂ ਮੈਂ ਜ਼ਿਆਦਾ ਜਿਹੜੇ ਆਪਣੇ ਨੌਜਵਾਨ ਬੱਚੇ ਆ ਨਾ ਕਿਸੇ ਕਾਲਜ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ ਉਹਨਾਂ ਨੂੰ ਮੈਨੂੰ ਮੈਂ ਸਾਰਿਆਂ ਨੂੰ ਉਹ ਹੀ ਕਹਾਂਗਾ ਤੁਸੀਂ ਬੱਚੇ ਹੋ ਤੁਸੀਂ ਸਾਡੀ ਤੁਸੀਂ ਫਿਊਚਰ ਸਾਡਾ ਤੁਹਾਡੇ ਕੋਲ ਆ ਤੁਸੀਂ ਆਪਣੀ ਜਿਹੜੀ ਜ਼ਿੰਦਗੀ ਬਣਾ ਰਹੇ ਹੋ ਇਹ ਆਪਣੇ ਮੁਲਕ ਵਾਸਤੇ ਤੁਹਾਡੇ ਆਪਣੇ ਵਾਸਤੇ ਅਤੇ ਉਹਨੂੰ ਜ਼ਰੂਰੀ ਇਹ ਆ ਕਿ ਆਪਣਾ ਟਾਈਮ ਯੂਜ਼ ਕਰੋ ਲੋਕ ਜਿਹੜੇ ਟਾਈਮ ਵੇਸਟ ਕਰਦੇ ਆ ਨਾ ਗੱਪ ਸ਼ੱਪ ਲਗਾਉਂਦੇ ਆ ਉਹ ਦੈਟਸ ਏ ਵੈਰੀ ਬੈਡ ਹੈਬਿਟ ਟਾਈਮ ਅਗਰ ਤੁਸੀਂ ਅਗਰ ਯੂਜ਼ ਕਰੋਗੇ ਉਹਦਾ ਫਾਇਦਾ ਹੋਏਗਾ ਟਾਈਮ ਇਜ਼ ਮਨੀ ਟਾਈਮ ਗੋਨ ਨੈਵਰ ਕਮਸ ਬੈਕ ਸੋ ਪੀਪਲ ਹੂ ਆਰ ਸਕਸੈਸਫੁਲ ਦੇ ਯੂਟੀਲਾਈਜ਼ ਦੇਅਰ ਟਾਈਮ ਮੱਚ ਬੈਟਰ ਬਿਕੋਜ਼ ਦੇ ਮੇਕ ਲੋਟ ਆਫ ਐਡਵਾਂਸਮੈਂਟਸ ਬਾਈ ਯੂਟੀਲਾਈਜ਼ਿੰਗ ਦੀ ਟਾਈਮ ਸੋ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਆ ਮੈਨੂੰ ਤੁਹਾਨੂੰ ਸਾਰਿਆਂ ਨਾਲੋਂ ਜ਼ਿਆਦਾ ਇਹੋ ਹੀ ਕਹਾਂਗਾ ਕਿ ਟਾਈਮ ਆਪਣਾ ਯੂਟੀਲਾਈਜ਼ ਕਰੋ ਬਹੁਤ ਬਹੁਤ ਦੀ ਕਦਰ ਕਰੋ ਜੀ ਬਹੁਤ ਬਹੁਤ ਮਿਹਰਬਾਨੀ